ਗਾਂ ਤੋਂ ਗਾਂ ਮਤਲਬ ਵੀ ਨਵੇਂ ਨਵੇਂ ਕਬੂਤਰ ਹੋਰ ਫੜ ਲਿਆ ਕਿਸੇ ਦਾ ਉਹ ਕਰ ਲਿਆ। ਉਦੋਂ ਮਤਲਬ ਵੀ ਛੋਟੀ ਉਮਰ ਸੀਗੀ, ਜ਼ਿਆਦਾਤਰ ਫੜਨੇ ਦਾ ਸ਼ੌਕ ਹੁੰਦਾ ਸੀ। ਜਾਣੀ ਕਿਸੇ ਦੇ ਨੱਪਦੇ ਸੀਗੇ ਆਇਆ। ਹਾਂਜੀ ਹਾਂਜੀ ਭਾਜੀ, ਇਸ ਤਰ੍ਹਾਂ ਹੀ ਸੀਗਾ ਵੀ ਜਦੋਂ ਕੋਈ ਕਿਸੇ ਕਬੂਤਰ ਆ ਗਿਆ, ਉਹ ਆ ਕੇ ਕਬੂਤਰਾਂ 'ਚ ਬਹਿ ਗਿਆ, ਉਹ ਫੜ ਲਿਆ। ਮੁੜ ਕੇ ਨਹੀਂ ਭਾਜੀ, ਜਾਣ ਕਿੱਥੇ ਦੇਈਦਾ ਸੀ, ਉਦੋਂ ਉਮਰ ਇੱਦਾਂ ਦੀ ਸੀ ਭਾਈ, ਜਾਣ ਹੀ ਨਹੀਂ ਦੇਈਦਾ ਸੀ ਕਿਤੇ। ਅੱਛਾ ਜੀ। ਹਾਂਜੀ, ਅਤੇ ਉਸ ਤੋਂ ਬਾਅਦ ਫਿਰ ਜਿੱਦਾਂ ਇਹਦਾ ਫਿਰ ਉਮਰ ਥੋੜ੍ਹਾ ਜਿਹਾ ਸਮਝ ਆਉਂਦੀ ਗਈ, ਫਿਰ ਉਹ ਜਿਹੜੇ ਪਰਿੰਦੇ ਸੀ ਸ਼ੌਕ ਦੇ ਵਿੱਚ ਜੀ ਫਾਲੋ ਕਿਹਨਾਂ ਨੂੰ ਕੀਤਾ ਜੀ, ਕਿਹਨਾਂ ਨਾਲ ਦੇਖ ਕੇ ਇਹ ਸ਼ੌਕ ਤੁਸੀਂ ਕੀਤਾ ਜੀ? ਭਾਜੀ ਪਹਿਲੇ ਜਦੋਂ ਛੋਟਾ ਸ਼ੌਕ ਸੀ ਉਦੋਂ ਤਾਂ ਫਿਰ ਆਪਣੇ ਘਰ ਦੇ ਰੱਖੇ ਸੀ, ਵੀ ਘਰੋਂ ਹੀ ਰੱਖੇ ਸੀ, ਘਰ ਦੇ ਉਡਾੜੇ ਉਡੂਣੇ। ਅਤੇ ਉਸ ਤੋਂ ਬਾਅਦ ਫਿਰ ਸਾਡੇ ਇੱਥੇ ਪਿੰਡ ਦੇ ਸੀਗੇ ਉਸਤਾਦ ਜਬਾਰ ਸੀਗੇ ਅਤੇ ਹਾਜੀ ਸੀ ਉਹਨਾਂ ਦੇ ਨਾਲ, ਅਤੇ ਮੈਂ ਤਕਰੀਬਨ 9-10 ਸਾਲ ਫਿਰ ਉਹਨਾਂ ਨਾਲ ਸ਼ੌਕ ਕਰਦਾ। ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਨਾਲ ਖ਼ਤਮ ਹੋ ਗਈ ਅਤੇ ਫਿਰ ਮੈਂ ਫਾਲੋ ਕੀਤਾ ਉਸਤਾਦ ਤਾਲਾ ਗੁੱਜਰ ਨੇ ਆਰਫ ਤੋਂ 19 ਚੱਕ ਤੋਂ। ਅੱਛਾ ਜੀ। ਲੈਜੈਂਡ ਉਸਤਾਦ ਨੇ। ਇੱਕ ਕਬੂਤਰਬਾਜ਼ੀ ਦੀ ਅਗਰ ਦੁਨੀਆ ਦੇ ਵਿੱਚ ਦੇਖਿਆ ਜਾਵੇ ਨਾ ਜੀ ਭਾਜੀ, ਹਾਂਜੀ, ਇੱਕ ਉਹਨਾਂ ਦਾ ਮਕਾਮ ਹੈ। ਅਤੇ ਉਸਤਾਦ ਤਾਲਾ ਸਾਹਿਬ ਕੋ ਤੁਹਾਡੇ ਪਿੰਡ 'ਚ ਕੋਈ ਉਹਨਾਂ ਦੀ ਰਿਸ਼ਤੇਦਾਰੀ ਵੀ ਹੈ ਜਾਂ ਕਿ ਕਬੂਤਰਾਂ ਦੀ ਹੱਦ ਤੱਕ ਹੀ ਤੁਹਾਡਾ ਤਲਕ ਸੀ ਉਹਨਾਂ ਨਾਲ ਜੀ? ਭਾਜੀ ਰਿਸ਼ਤੇਦਾਰੀ ਉਹਨਾਂ ਦੀ ਕਾਫੀ ਸਾਰੀ ਸਾਡੇ ਪਿੰਡ ਦੇ ਵਿੱਚ। ਸਹੀ ਜੀ। ਜਾਣੀ ਆਉਣ ਜਾਣ ਹੈ ਸੀ, ਫਿਰ ਉੱਥੇ ਮੁਲਾਕਾਤਾਂ ਹੋਈਆਂ ਜੀ? ਹਾਂਜੀ, ਉਹਨਾਂ ਦਾ ਆਉਣ ਜਾਣ ਵੀ ਸੀਗਾ। ਅਤੇ ਮੇਨ ਜਿਹੜੇ ਵੱਡੇ ਪਾਰ ਹੁੰਦੇ ਨਾ ਭਾਜੀ 10, ਇਹ ਜਿਹੜੇ ਪਾਰ ਹੈ ਉਹਦੇ ਕਬੂਤਰ ਦੇ, ਇਹ ਪਾਰ ਜਿਹੜੇ ਮੇਨ ਵੱਡੇ, ਹਾਂਜੀ, ਇਹ ਪੱਟੀ ਦੇ ਤੋੜ ਨੇ ਭਾਜੀ। ਅੱਛਾ ਜੀ। ਉਸ ਤੋਂ ਛੋਟੀ ਪੱਤੀ ਹੁੰਦੀ ਹੈ, ਇਹ ਉਹ ਤੋਂ ਛੋਟੇ ਪਾਰ ਆ ਜਾਂਦੇ ਆ ਅੰਦਰ ਵਾਲੇ, ਇਹ ਜਿਹੜੀ ਪੱਤੀ ਹੈ ਜੀ, ਇਹ ਪੱਤੀ ਤੋੜ ਖਿੱਚਦੀ ਨਾ। ਅੱਛਾ ਜੀ। ਉਸ ਤੋਂ ਹਟ ਕੇ ਛੋਟੇ ਪੱਤੀਆਂ ਹੁੰਦੀਆਂ, ਇਹ ਜ਼ਰੂਰਤ ਦੇ ਮੁਤਾਬਕ ਖਿੱਚਦੀਆਂ। ਅਗਰ ਤੁਹਾਨੂੰ ਮਹਿਸੂਸ ਹੋ ਰਿਹਾ ਕਿ ਇਹ ਗੰਦੇ ਆ ਜਾਂ ਮੈਲੇ ਆ ਜਾਂ ਪ੍ਰਵਾਸ ਦੇ, ਕਬੂਤਰਾਂ ਦੇ ਖੁੱਡੇ ਨੂੰ ਤਾਪ ਵਗੈਰਾ ਲੱਗ ਜਾਂਦਾ, ਧੁੱਪ ਦਾ ਸੇਕ ਹੈ। ਅੱਛਾ ਜੀ। ਸੇਕ ਦੇ ਨਾਲ ਕਬੂਤਰਾਂ ਨੂੰ ਸੇਕ ਲੱਗ ਜਾਂਦਾ ਹੈਗਾ, ਉਹਨਾਂ ਨੇ ਜਿਹੜਾ ਜਿਸਮਾਨੀ ਹਾਲਤ ਕਮਜ਼ੋਰ ਹੋ ਜਾਂਦੀ ਹੈ, ਯਾਨੀ ਕਿ ਪੋਟਾ ਰੁਕ ਜਾਵੇ, ਉਹਦਾ ਥੱਲਿਓਂ ਹੱਡੀ ਜਿਹੜੀ ਉਹ ਕਮਜ਼ੋਰੀ ਹੋਣਾ ਸ਼ੁਰੂ ਹੋ ਜਾਂਦੀ ਹੈ। ਅਤੇ ਸਰਦੀਆਂ ਨੂੰ ਜ਼ਿਆਦਾਤਰ ਕਬੂਤਰ ਨੂੰ। ਅੱਛਾ ਜੀ। ਜਿਹੜਾ ਇਹ ਮਸਲਾ ਬਣਦਾ ਗਰਮੀ ਦਾ, ਜਾਣੀ ਇਹਦਾ ਗੱਲ ਇਹ ਹੈ ਕਿ ਅਟੈਕ ਤੋਂ ਪਹਿਲਾਂ ਕੋਈ ਤਰੀਕਾਕਾਰ ਇਸ ਤਰ੍ਹਾਂ ਦਾ ਕੀਤਾ ਜਾਵੇ ਕਿ ਜਿਹੜਾ ਖੁੱਡਾ ਵਾ ਇਹਨਾਂ ਦਾ ਪਿੰਜਰਾ ਵਾ ਉਹਨੂੰ ਸਾਏਦਾਰ ਜਗ੍ਹਾ ਦੇ ਉੱਤੇ, ਹਵਾਦਾਰ ਜਗ੍ਹਾ 'ਤੇ ਰੱਖਿਆ ਜਾਵੇ। ਹਾਂਜੀ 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 ਭਾਈ, ਬਿਲਕੁਲ ਇਹਨੂੰ ਸਾਏਦਾਰ ਜਗ੍ਹਾ ਹੋਵੇ ਅਤੇ ਫਿਰ ਇਹ ਮਸਲਾ ਹੀ ਨਹੀਂ ਬਣਦਾ ਜੀ। ਬਿਲਕੁਲ ਨਹੀਂ, ਬਿਲਕੁਲ ਵੀ। ਜੇ ਅਗਰ ਸਾਏਦਾਰ ਜਗ੍ਹਾ ਦੇ ਵਿੱਚ ਕਬੂਤਰਾਂ ਦਾ ਖੁੱਡਾ ਜਿਹੜਾ ਪਿੰਜਰਾ ਉਹ ਸਾਏਦਾਰ ਚੀਜ਼ ਦੇ ਵਿੱਚ ਹੋਵੇ ਤਾਂ ਉਹਨਾਂ ਨੂੰ ਨਹੀਂ, ਇਹ ਸਾਰਿਆਂ ਨਾਲ ਪਹਿਲੇ ਤਕਰੀਬਨ ਮੇਰੀ ਸਮਝ ਦੇ ਨਾਲ, ਜਿੰਨਾ ਕੁ ਮੇਰੇ ਕੋਲ ਨੌਲੇਜ ਹੈ, ਮੇਰੀ ਨੌਲੇਜ ਦੇ ਨਾਲ, ਵੀ ਕਬੂਤਰਾਂ ਨੂੰ ਸਾਰਿਆਂ ਨਾਲ ਪਹਿਲੇ ਬੁਖਾਰ ਹੁੰਦਾ। ਅੱਛਾ ਜੀ। ਬੁਖਾਰ ਤੋਂ ਅਗਰ ਤੁਸੀਂ ਉਹਨਾਂ ਨੂੰ ਵੈਕਸੀਨ ਕਰਵਾਈ ਹੈ ਜਾਂ ਉਹਨਾਂ ਨੂੰ ਕੋਈ ਤੁਸੀਂ ਦੇ ਰਹੇ ਰੂਟੀਨ ਦੇ ਨਾਲ, ਕੋਈ 10 ਦਿਨ ਤੋਂ ਬਾਅਦ, 5 ਦਿਨ ਤੋਂ ਬਾਅਦ ਕੋਈ ਤੁਸੀਂ ਪਾਣੀ ਵਗੈਰਾ ਬਣਾਇਆ ਉਹ ਦੇ ਰਹੇ ਆ, ਜਾਂ ਤੁਸੀਂ ਕੋਈ ਆਪਣੀ ਸਮਝ ਦੇ ਨਾਲ ਜਾਂ ਆਪਣੇ ਉਸਤਾਦਾਂ ਦੀ ਰਹਿਨੁਮਾਈ ਨਾਲ ਦੇ ਰਹੇ ਆ, ਮੈਡੀਸਨ ਦੇ ਰਹੇ ਆ, ਅਤੇ ਉਹ ਤੁਹਾਡੇ ਕਬੂਤਰ ਠੀਕ ਰਹਿਣਗੇ। ਜਾਣੀ ਉਹ ਅਟੈਕ ਨਹੀਂ ਹੁੰਦਾ। ਅੱਛਾ ਜੀ। ਅਗਰ ਇਹਨਾਂ ਨੂੰ ਅਟੈਕ ਆ ਜਾਵੇ ਜੀ, ਫੀਵਰ ਹੋ ਜਾਵੇ, ਬੁਖਾਰ ਹੋ ਜਾਂਦਾ ਜੀ ਇਹਨਾਂ ਨੂੰ, ਫਿਰ ਇਹਨਾਂ ਨੂੰ ਹਿਊਮਨ ਮੈਡੀਸਨ ਲੱਗਦੀਆਂ ਜਾਂ ਕਿ ਕੋਈ ਲਾਈਵ ਸਟਾਕ ਦੀ ਆ ਬਰਡ ਮੈਡੀਸਨ ਹੈ ਸਪੈਸੀਫਿਕ ਜੀ, ਫਿਰ ਕਿੱਦਾਂ ਟਰੀਟਮੈਂਟ ਕੀਤੀ ਜਾਂਦੀ ਹੈ? ਭਾਜੀ ਇਹਨਾਂ ਨੂੰ ਵਰਲਡ ਦੀ ਮੈਡੀਸਨ ਘੱਟ ਲੱਗਦੀ ਹੈ, ਇਹਨਾਂ ਨੂੰ ਜ਼ਿਆਦਾ ਜਿਹੜੀ ਮੈਡੀਸਨ ਇਸਤੇਮਾਲ ਹੁੰਦੀ ਆ ਉਹ ਬੰਦਿਆਂ ਵਾਲੀ ਇਸਤੇਮਾਲ ਹੁੰਦੀ ਹੈ। ਮੈਡੀਸਨ ਲਸਣ ਦਾ ਇੱਕ ਗੰਢਾ ਲੈ ਲਈਦਾ ਅਤੇ ਅਦਰਕ ਲੈ ਲਈਦਾ, ਹਾਂਜੀ, ਉਹਦਾ ਪੇਸਟ ਬਣਾ ਲਈਦਾ। ਪੇਸਟ ਬਣਾ ਕੇ ਤਾਂ ਭਾਜੀ ਇਹਨੂੰ ਬੇਸਣ ਦੇ ਵਿੱਚ ਨਾ ਮਿਕਸ ਕਰਕੇ ਤਾਂ ਗੋਲੀਆਂ ਬਣਾ ਲਈਦੀਆਂ। ਠੀਕ ਜੀ। ਅਤੇ ਤਕਰੀਬਨ ਅਸੀਂ ਤਾਂ ਰੂਟੀਨ ਦੇ ਨਾਲ ਇਹ ਦਿੰਦੇ ਰਹਿੰਦੇ, ਤੀਸਰੇ ਚੌਥੇ ਦਿਨ ਇੱਕ ਪਰਿੰਦੇ ਨੂੰ ਉਹ ਦੇ ਹੀ ਰੱਖੀ ਹੈ। ਅਤੇ ਅਲਹਮਦੁਲਿਲਾ ਸਾਡੇ, ਹਾਂਜੀ ਅਲਹਮਦੁਲਿਲਾ ਸਾਡੇ ਜਾਨਵਰ ਠੀਕ ਗੋਲੀਆਂ ਬਣਾ ਕੇ ਤਿਆਰ ਕਰਕੇ ਆਪਣੀਆਂ ਰੱਖੀਆਂ ਜੀ? ਹਾਂਜੀ ਹਾਂਜੀ ਭਾਜੀ, ਉਹ ਅਸੀਂ ਆਪਣੇ ਬਰਡ ਨੂੰ ਪਰਿੰਦਿਆਂ ਨੂੰ ਦਿੰਦੇ ਰਹਿੰਦੇ ਹਾਂ, ਅਲਹਮਦੁਲਿਲਾ ਸਾਡੇ ਠੀਕ ਰਹਿੰਦੇ। ਅਤੇ ਜਿਸ ਤਰ੍ਹਾਂ ਭਾਈ ਤੁਸੀਂ ਵਿੱਚ ਜਿੰਜਰ ਐਡ ਕੀਤਾ, ਗਾਰਲਿਕ ਐਡ ਕੀਤਾ ਜੀ, ਅਤੇ ਇਹ ਤਾਂ ਫਿਰ ਆਪਣਾ ਜਿਹੜੇ ਗਲੇ ਦੇ ਮਸਾਇਲ ਆ ਜੀ, ਆ ਛਾਤੀ ਰੁਕਣ ਦੇ, ਇਹ ਸਾਰੇ ਉਹਦੇ ਵਿੱਚ ਹੀ ਕਵਰ ਹੋ ਜਾਂਦੇ, ਜਾਣੀ ਓਵਰਆਲ ਹੀ ਮੈਡੀਸਨ ਹੋ ਗਈ ਜੀ ਸਾਰੀ ਇਹ? ਭਾਜੀ ਉਹਦੀਆਂ ਦੋ ਚੀਜ਼ਾਂ ਹੈਗੀਆਂ, ਇੱਕ ਤਾਂ ਅਦਰਕ ਅਤੇ ਲਸਣ ਦੇ ਨਾਲ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलाम वालेकुम नाज़रीन, ਤੁਸੀਂ ਵੇਖ ਰਹੇ ਹੋ ਸ਼ਹੀਨ ਆਫੀਸ਼ੀਆ ਅਤੇ ਮੈਂ ਤੁਹਾਡਾ ਮੇਜ਼ਬਾਨ ਸ਼ਹਿਬਾਜ਼ ਸ਼ਹੀਨ। ਇਸ ਵੇਲੇ ਜੀ ਅਸੀਂ ਪੰਜਾਬ ਪਾਕਿਸਤਾਨ ਜ਼ਿਲ੍ਹਾ ਫੈਸਲਾਬਾਦ ਦੀ ਤਹਿਸੀਲ ਸਮੁੰਦਰੀ ਅਤੇ ਤਹਿਸੀਲ ਸਮੁੰਦਰੀ ਦੇ ਪਿੰਡ ਜੀ 475 ਗਾਹਬੇ ਗੁੱਜਰ ਪਿੰਡੀ, ਇੱਥੇ ਇਸ ਵੇਲੇ ਅਸੀਂ ਮੌਜੂਦ ਹਾਂ ਜੀ। ਇਹ ਘਰ ਹੈ, ਇਹ ਡੇਰਾ ਹੈ, ਸਾਡੇ ਭਾਈ ਨੇ ਜੀ ਚੌਧਰੀ ਸੁਹੇਲ ਗੁੱਜਰ ਸਾਹਿਬ ਜੀ, ਔਰ ਇੱਧਰਲੇ ਪਾਸੇ ਨੇ ਜੀ ਉਹਨਾਂ ਦੇ ਦੋਸਤ ਨੇ, ਗੂੜ੍ਹੇ ਮਿੱਤਰ ਨੇ ਜੀ, ਯਾਰ ਨੇ ਜੀ, ਔਰ ਇਹ ਕਬੂਤਰਾਂ ਦਾ ਸ਼ੌਕ ਕਰਦੇ ਨੇ ਸਾਰੇ ਦੋਸਤ। ਇਹ ਭਾਈ ਨੇ ਜੀ ਅਬਦੁਲ ਰਹਿਮਾਨ ਸਾਹਿਬ ਜੀ, ਔਰ ਇੱਧਰਲੇ ਪਾਸੇ ਨੇ ਜੀ ਸਾਡੇ ਭਾਈ ਨੇ ਜੀ, ਇਹਨਾਂ ਦੇ ਦੋਸਤ ਨੇ ਜੀ ਸਰਦਾਰ ਮੋਹਸਨ ਸਾਹਿਬ ਜੀ, ਔਰ ਇੱਧਰਲੇ ਪਾਸੇ ਜੀ ਸੰਗਤਾਂ ਜੀ, ਯਾਰਾਂ ਦੀਆਂ ਬੇਲੀਆਂ ਦੀਆਂ ਦੁਨੀਆ ਫੁੱਟਬਾਲ ਦੇ ਵਿੱਚ ਇੱਕ ਬਹੁਤ ਬੜਾ ਨਾਂ ਉਸਤਾਦ ਤਨਵੀਰ ਰੇਲੀ ਗੁੱਜਰ 478 ਗਾਹਬੇ, ਉਹਨਾਂ ਦੇ ਭਾਈ ਨੇ ਜੀ। ਇਹਨਾਂ ਨੂੰ ਭੋਲਾ ਕਿਹਾ ਜਾਂਦਾ ਜੀ, ਸਿੱਧਾ ਨਾਂ ਤਾਂ ਮੈਨੂੰ ਵੀ ਪਤਾ ਨਹੀਂ। ਅਤੇ ਇੱਧਰ ਨੇ ਜੀ ਜਵੇਦ ਭਾਈ ਜੀ। ਇਹ ਸਾਰੇ ਦੋਸਤਾਂ ਦੀ ਸੰਗਤ ਜੀ, ਅੱਜ ਅਸੀਂ ਇਹਨਾਂ ਦੇ ਕੋਲ, ਇਹਨਾਂ ਦੇ ਖਸੂਸੀ ਇਨਵੀਟੇਸ਼ਨ 'ਤੇ ਭਾਈ ਸੁਹੇਲ ਦੇ ਕੋਲ ਪਹੁੰਚੇ ਆ। ਅਤੇ ਇਹ ਪੰਜਾਬ ਸਕਾਫਤ ਦਾ ਜਿਹੜਾ ਪੰਜਾਬੀਆਂ ਦਾ ਸ਼ੌਕ ਆ ਜੀ, ਕਬੂਤਰਬਾਜ਼ੀ ਦਾ, ਕਬੂਤਰ ਪਰਵਰੀ ਦਾ, ਇਹ ਜੰਮ ਕੇ ਸ਼ੌਕ
ਸ਼ੌਕ ਕਰਦੇ ਨੇ ਤੇ ਇਹਨਾਂ ਦੇ ਕੋਲ ਬੜੇ ਬੜੇ ਆਲਾ ਕਿਸਮ ਦੇ ਪਰਿੰਦੇ ਨੇ ਤੇ ਔਰ ਕਈ ਦਿਨ ਤੱਕ ਬਾਜ਼ੀ ਦਾ ਮੁਕਾਬਲਾ ਕਰਨ ਵਾਲੇ ਇਹਨਾਂ ਦੇ ਕੋਲ ਪਰਿੰਦੇ ਨੇ ਔਰ ਪਿਛਲੇ ਸਾਲ ਇਹਨਾਂ ਨੇ ਬਾਜ਼ੀਆਂ ਦੇ ਮੁਕਾਬਲੇ ਕੀਤੇ ਨੇ। ਸੋ ਅਸੀਂ ਇਹਨਾਂ ਨਾਲ ਇਹਨਾਂ ਦੇ ਸ਼ੌਕ ਦੇ ਮੁਤਲਕਾ ਗੱਲ ਕਰਨੇ ਆ ਜੀ। ਜੀ अस्सलाम वालेकुम जी। वालेकुम सलाम जी। सेल भाई की हाल है जी? जी शुक्र अल्लाह। और सब खैर खैरियत है जी? शुक्र अल्हम्दुलिल्लाह भाई। जी इधर ने जी भाई अब्दुलरहमान साहब जी। जी अस्सलाम वालेकुम जी। ਜੀ ਵਾਲੇਕੁਮ ਸਲਾਮ ਭਾਜੀ। भाई अब्दुलरहमान की हाल है जी? ਵਧੀਆ ਜੀ ਵਧੀਆ ਭਾਈ, ਤੁਸੀਂ ਦੱਸੋ? और सब ठीक ठाक जी? ਜਮਾਂ ਹੀ ਘੈਂਟ ਭਾਜੀ। ਤੁਹਾਡੀ ਸਾਰੀ ਸੰਗਤ ਨੂੰ ਜੀ ਅਸੀਂ ਆਪਣੇ ਚੈਨਲ ਦੇ ਉੱਤੇ ਜੀ ਵੈਲਕਮ ਕਹਿੰਦੇ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰੇ ਦੋਸਤਾਂ ਦਾ ਜੀ, ਕਿ ਜਿਨ੍ਹਾਂ ਨੇ ਸਾਨੂੰ ਆਪਣਾ ਕੀਮਤੀ ਟਾਈਮ ਦਿੱਤਾ ਔਰ ਖੁਸ਼ੀ ਤੌਰ ਤੇ ਇਨਵਾਈਟ ਕੀਤਾ ਸੀ ਤੁਹਾਡੇ ਕੋਲ ਆਏ ਜੀ। ਬੜੀ ਮਿਹਰਬਾਨੀ ਜੀ। ਸ਼ੁਕਰੀਆ ਭਾਜੀ। ਭਾਈ ਸਾਰਿਆਂ ਨਾਲ ਪਹਿਲਾਂ ਤਾਂ ਤੁਹਾਡਾ ਸ਼ੁਕਰੀਆ, ਕਿ ਤੁਹਾਡੀ ਸਾਰੀ ਟੀਮ ਦਾ ਸ਼ੁਕਰੀਆ ਕਿ ਤੁਸੀਂ ਸਾਨੂੰ ਇਸ ਕਾਬਲ ਸਮਝਿਆ ਕਿ ਸਾਡਾ ਇੰਟਰਵਿਊ ਲੈਣ ਆਏ ਆ, ਤੇ ਬਹੁਤ ਮਿਹਰਬਾਨੀ। ਤੇ ਸਾਰੇ ਸੁਣਨ ਵਾਲੇ ਵੀਰਾਂ ਨੂੰ, ਜਿੰਨੇ ਵੀ ਸਾਨੂੰ ਵੀਰ ਸੁਣਨ ਵਾਲੇ ਆ, ਉਹਨਾਂ ਨੂੰ ਮੇਰੀ ਤਰਫੋਂ ਅਸਲਾਮ ਵਾਲੇਕੁਮ। ਅੱਛਾ ਬਾਈ, ਇਹ ਸ਼ੌਕ ਜਿਹੜਾ ਕਬੂਤਰ ਪਰਵਰੀ ਦਾ ਜੀ, ਇਹ ਤੁਸੀਂ ਕਦੋਂ ਦਾ ਕਰ ਰਹੇ ਆ ਜੀ, ਜਾਂ ਤੁਹਾਡੇ ਵਡੇਰੇ ਵੀ ਕਰਦੇ ਸੀ ਜਾਂ ਤੁਸੀਂ ਦੋਸਤਾਂ ਨੇ ਮਿਲ ਕੇ ਸ਼ੁਰੂ ਕੀਤਾ ਜੀ? ਭਾਜੀ ਵੱਡਿਆਂ ਦਾ ਤਾਂ ਨਹੀਂ ਸ਼ੌਕ ਸੀਗਾ। ਜਿੱਥੇ ਗੱਲ ਸ਼ੌਕ ਦੀ ਹੈ ਉੱਥੇ ਇਹੀ ਹੈ ਕਿ ਬਚਪਨ ਦਾ ਸ਼ੌਕ ਹੁੰਦਾ। ਇਹ ਸਾਰਾ ਜਿਹੜਾ ਕਬੂਤਰਬਾਜੀ ਦਾ ਸਿਸਟਮ ਹੈ ਬਚਪਨ ਤੋਂ ਸ਼ੁਰੂ ਹੁੰਦਾ। ਅੱਛਾ ਜੀ। ਤੇ ਮਤਲਬ ਫੈਮਿਲੀ ਦੇ ਵਿੱਚ ਹੋਰ ਵੱਡੇ ਕੋਈ ਨਾ ਭਾਈ ਸੀ ਨਾ ਵਾਲਦ ਸਾਹਿਬ, ਮਸਾ ਇਦਾਂ ਦਾ ਕੋਈ ਨਹੀਂ, ਮੇਰੇ ਤੋਂ ਸ਼ੁਰੂ ਹੋਇਆ। ਅੱਛਾ ਜੀ। ਤੇ ਤਕਰੀਬਨ 6 ਸਾਲ ਦੀ ਉਮਰ ਜਾਂ 7 ਸਾਲ ਦੀ ਉਮਰ ਤੋਂ ਮੈਂ ਸ਼ੌਕ ਕਰਦਾ ਸੀ ਕਬੂਤਰਾਂ ਦਾ। ਅੱਛਾ ਜੀ। ਹਾਂਜੀ। ਉਦੋਂ ਤੁਸੀਂ ਪੜ੍ਹਦੇ ਵੀ ਸੀ ਜਾਂ ਸ਼ੌਕ ਹੀ ਕਰਦੇ ਸੀ ਜੀ? ਹਾਂਜੀ ਹਾਂਜੀ ਭਾਜੀ, ਪੜ੍ਹਦਾ ਵੀ ਸੀ ਨਾਲ। ਅਲਹਮਦੁਲਿਲਾ ਮੇਰੀ ਐਫਏ ਤਲੀਮ ਹੈ ਭਾਜੀ। ਮਾਸ਼ਾਅੱਲਾ ਜੀ। ਤੇ ਭਾਜੀ ਨਾਲ ਪੜ੍ਹਦੇ ਵੀ ਸੀਗੇ ਤੇ ਆਪਣਾ ਜਿਹੜਾ ਸ਼ੌਕ ਸੀ ਉਹਨੂੰ ਵੀ ਮੇਨਟੇਨ ਰੱਖੀਦਾ ਸੀ। ਸਹੀ ਜੀ। ਹਾਂਜੀ। ਤੇ ਜਦੋਂ ਤੁਸੀਂ ਸ਼ੌਕ ਸ਼ੁਰੂ ਕੀਤਾ ਜੀ, ਤੇ ਤੁਸੀਂ ਇਹ ਸ਼ੌਕ ਕਿਹਦੇ ਵੱਲ ਦੇਖ ਕੇ ਸਟਾਰਟ ਕੀਤਾ? ਕਿਉਂਕਿ ਤੁਹਾਡੀ ਫੈਮਿਲੀ 'ਚ ਤੇ ਸ਼ੌਕ ਹੈ ਕੋਈ ਨਹੀਂ ਸੀ ਜੀ ਇਹ? ਬਸ ਭਾਜੀ ਇੱਦਾਂ ਹੀ ਯਾਰਾਂ ਦੋਸਤਾਂ ਨਾਲ, ਛੋਟੀ ਉਮਰ ਸੀਗੀ, ਕੋਈ ਇੱਕ ਦੋ ਪਰਿੰਦੇ ਉਦੋਂ ਫੜ ਲਏ, ਕੋਈ ਛੋਟੇ ਪਰਿੰਦੇ ਹੋ ਗਏ ਫੜ ਲਏ, ਜਾਂ ਉਹ ਘਰ 'ਚ ਲੱਕੇ ਵਗੈਰਾ ਰੱਖੇ ਸੀਗੇ। ਅੱਛਾ ਜੀ। ਉਹਨਾਂ ਤੋਂ ਫਿਰ ਇੱਦਾਂ ਹੀ ਅੱਗੇ ਅੱਗੇ ਸ਼ੌਕ ਪੈਂਦਾ, ਗਾਂਹ ਤੋਂ ਗਾਂਹ ਮਤਲਬ ਵੀ ਨਵੇਂ ਕਬੂਤਰ ਹੋਰ ਫੜ ਲਿਆ ਕਿਸੇ ਦਾ, ਉਹ ਕਰ ਲਿਆ। ਉਦੋਂ ਮਤਲਬ ਵੀ ਛੋਟੀ ਉਮਰ ਸੀਗੀ, ਜ਼ਿਆਦਾਤਰ ਫੜਨੇ ਦਾ ਸ਼ੌਕ ਹੁੰਦਾ ਸੀ। ਜਦੋਂ ਕੋਈ ਕਿਸੇ ਦਾ ਕਬੂਤਰ ਆ ਗਿਆ, ਉਹ ਆ ਕੇ ਕਬੂਤਰਾਂ 'ਚ ਬਹਿ ਗਿਆ, ਉਹ ਫੜ ਲਿਆ। ਮੁੜ ਕੇ ਨਹੀਂ ਭਾਜੀ, ਜਾਣ ਕਿੱਥੇ ਦੇਈਦਾ ਸੀ, ਉਦੋਂ ਉਮਰ ਇੱਦਾਂ ਦੀ ਸੀ ਭਾਈ, ਜਾਣ ਹੀ ਨਹੀਂ ਦੇਈਦਾ ਸੀ ਕਿਤੇ। ਅੱਛਾ ਜੀ। ਹਾਂਜੀ। ਤੇ ਉਸ ਤੋਂ ਬਾਅਦ ਫਿਰ ਜਿੱਦਾਂ ਇਹਦਾ ਫਿਰ ਉਮਰ ਥੋੜ੍ਹਾ ਜਿਹਾ ਸਮਝ ਆਉਂਦੀ ਗਈ, ਫਿਰ ਉਹ ਜਿਹੜੇ ਪਰਿੰਦੇ ਸੀ ਗਾਂ ਉਹਨਾਂ ਦੇ ਬੱਚੇ ਬਣਦੇ ਰਹੇ, ਉਹੀ ਬਰੀਡ ਅਲਹਮਦੁਲਿਲਾ ਫਿਰ ਗਾਂ ਤੋਂ ਗਾਂ ਅਲਹਮਦੁਲਿਲਾ ਨੱਪੇ ਹੋਈ ਬਰੀਡ ਚੱਲ ਰਹੀ ਅਲਹਮਦੁਲਿਲਾ। ਹਾਂਜੀ ਭਾਈ, ਜਿੱਥੋਂ ਮੇਰਾ ਖਿਆਲ ਹੈ ਜਿੱਥੋਂ ਕੋਈ ਕਬੂਤਰਬਾਜ਼ੀ ਦਾ ਮਤਲਬ ਵੀ ਹਰ ਬੰਦੇ ਦਾ ਇੱਕ ਸ਼ੌਕ ਸ਼ੁਰੂ ਹੁੰਦਾ ਨਾ ਭਾਜੀ, ਵੀ ਇਹ ਕੋਈ ਕੁਦਰਤ ਖੁਦਾ ਦੀ ਐਸੀ ਹੈ ਕਿ ਇਹ ਅੱਲਾ ਦੀ ਤਰਫੋਂ ਕੋਈ ਪਰਿੰਦੇ ਬਣਾਏ ਹੈ, ਤੇ ਕਿਸੇ ਨੇ ਆਪਣੇ ਕੋਈ ਜੈਨਮਨ ਜਾਂ ਬਰੀਡ ਹੋਮ ਬਰੀਡ ਜਾਂ ਕੋਈ ਦਰਖਤ ਜਾਂ ਪੌਦਾ ਤੇ ਹੈ ਨਹੀਂ ਜਿਹਨੂੰ ਭਾਜੀ ਬੰਦਾ ਤਿਆਰ ਕਰ ਸਕੇ। ਤੇ ਜਿੱਥੋਂ ਕਬੂਤਰਬਾਜ਼ੀ ਦਾ ਸ਼ੌਕ ਹੁੰਦਾ ਭਾਜੀ, ਤੁਸੀਂ ਜਿੱਥੋਂ ਵੀ ਕਿਸੇ ਦਾ ਵੀ ਇੰਟਰਵਿਊ ਕਰੋਗੇ, ਕਿਸੇ ਵੱਡੇ ਨੂੰ ਸਾਤੋਂ ਵੱਡੇ ਕਬੂਤਰਬਾਜ਼ ਨੂੰ ਵੀ ਇਹੀ ਪੁੱਛੋਗੇ, ਤੇ ਇਹ ਸ਼ੁਰੂਆਤ ਇੱਥੋਂ ਹੀ ਹੁੰਦੀ ਹੈ। ਸ਼ੁਰੂਆਤ ਚੋਰੀ ਤੋਂ ਹੀ ਹੁੰਦੀ ਹੈ ਜੀ? ਮਤਲਬ ਫਣ ਫੜਾਈਏ ਤੋਂ ਸ਼ੁਰੂ ਹੁੰਦੀ ਆ, ਜਾਂ ਕਿਸੇ ਨੇ ਕਿਸੇ ਦੋਸਤ ਕੋਲ ਜਾਨਵਰ ਲੈ ਲਏ। ਦੋਸਤ ਕੋਲ ਲੈ ਲਿਆ ਹੋਰ ਗੱਲ ਆ, ਜਿਹੜਾ ਕਿਸੇ ਦਾ ਆਇਆ ਨੱਪ ਲੈਣਾ ਭਾਜੀ, ਇਹ ਤੇ ਫਿਰ ਗੱਲ ਉਹਦੇ ਨਾਲ ਨਾ ਮਿਲਾਓ ਤੁਸੀਂ। ਹਾਂਜੀ ਭਾਜੀ, ਫਿਰ ਇਸ ਤਰ੍ਹਾਂ ਹੈ ਕਿ ਉਹ ਛੋਟੀ ਉਮਰ ਸੀ, ਨਾ ਸਮਝੀ ਦੇ ਵਿੱਚ ਬੰਦਾ ਫਿਰ ਫੜੇ ਲੈਂਦਾ। ਸ਼ੌਕ ਹੁੰਦਾ ਸੀਗਾ ਵੀ ਕਬੂਤਰਾਂ ਦਾ। ਅੱਛਾ ਜੀ। ਉੜਦੇ ਆਂਦੇ ਕਿਸੇ ਦਾ ਦੇਖ ਲਿਆ, ਫੜ ਲਿਆ। ਜੇ ਕਿਸੇ ਨੇ ਮੰਗ ਲਿਆ ਵੀ ਮੇਰਾ ਹੈਗਾ, ਤਾਂ ਉਹਨੂੰ ਵਾਪਸ ਵੀ ਕਰ ਦਈਦਾ ਸੀਗਾ। ਜੇ ਕਿਸੇ ਨੇ ਨਹੀਂ ਪੁੱਛਿਆ ਹੈਗਾ ਤੇ ਫਿਰ ਉਹ ਰੱਖ ਲਈਦਾ ਸੀ। ਸਹੀ ਜੀ। ਹਾਂਜੀ। ਤੇ ਤੁਸੀਂ ਇਸ ਸ਼ੌਕ ਦੇ ਵਿੱਚ ਜੀ ਫਾਲੋ ਕਿਹਨਾਂ ਨੂੰ ਕੀਤਾ ਜੀ? ਕਿਹਨਾਂ ਨਾਲ ਦੇਖ ਕੇ ਇਹ ਸ਼ੌਕ ਤੁਸੀਂ ਕੀਤਾ ਜੀ? ਭਾਜੀ ਪਹਿਲੇ ਜਦੋਂ ਛੋਟਾ ਸ਼ੌਕ ਸੀ ਉਦੋਂ ਤਾਂ ਫਿਰ ਆਪਣੇ ਘਰ ਦੇ ਰੱਖੇ ਸੀ, ਵੀ ਘਰੋਂ ਹੀ ਰੱਖੇ ਸੀ, ਘਰ ਦੇ ਉਡਾੜੇ ਉਡਾਉਣੇ। ਤੇ ਉਸ ਤੋਂ ਬਾਅਦ ਫਿਰ ਸਾਡੇ ਇੱਥੇ ਪਿੰਡ ਦੇ ਸੀਗੇ ਉਸਤਾਦ ਜਬਾਰ ਸੀਗੇ ਤੇ ਹਾਜੀ ਸੀ ਉਹਨਾਂ ਨਾਲ, ਤੇ ਮੈਂ ਤਕਰੀਬਨ 9-10 ਸਾਲ ਫਿਰ ਉਹਨਾਂ ਨਾਲ ਸ਼ੌਕ ਕਰਦਾ ਰਿਹਾ। ਅੱਛਾ, ਉਸਤਾਦ ਜਬਾਰ ਤੇ ਹਾਜੀ ਹੁਣ ਵੀ ਸ਼ੌਕ ਕਰਦੇ ਜੀ? ਹਾਂਜੀ ਅਲਹਮਦੁਲਿਲਾ ਕਰਦੇ ਜੀ ਉਹ ਵੀ। ਅੱਛਾ ਜੀ। ਹਾਂਜੀ। ਤੇ ਫਿਰ ਉਹ ਕੁਛ ਮਤਲਬ ਵੀ ਜਾਨਵਰਾਂ ਤੋਂ ਜਾਂ ਕੋਈ ਕਬੂਤਰਬਾਜ਼ੀ ਦੇ ਲਿਹਾਜ਼ ਨਾਲ ਵੀ ਮੇਰੀ ਉਹਨਾਂ ਨਾਲ ਮਤਲਬ ਥੋੜ੍ਹੀ ਜਿਹੀ ਜਿਹੜੀ ਦੁਆ ਸਲਾਮ ਸੀ ਉਹ ਘਟ ਗਈ। ਦੁਆ ਸਲਾਮ ਮਤਲਬ ਹੈ ਮੇਰਾ ਦੋਸਤਾਂ ਦਾ ਮਾਹੌਲ ਉਹਨਾਂ ਨਾਲ ਉਸ ਤਰ੍ਹਾਂ ਹੀ ਹੈ, ਲੇਕਿਨ ਜਿਹੜਾ ਕਬੂਤਰਬਾਜ਼ੀ ਦਾ ਇੱਕ ਦੂਸਰੀ ਸੀ ਉਹ ਸਾਡੀ ਖਤਮ ਹੋ ਗਈ। ਮਤਲਬ ਵੀ ਅਸੀਂ ਇੱਕ ਅਲਹਮਦੁਲਿਲਾ ਇੱਕ ਦੂਸਰੇ ਕੋਲ ਬਹਿੰਦੇ ਉੱਠਦੇ ਵੀ ਹੈ, ਗੱਲਬਾਤ ਵੀ ਹੈ, ਦੋਸਤਾਂ ਦਾ ਮਾਹੌਲ ਉਸ ਤਰ੍ਹਾਂ ਹੀ ਹੈ, ਲੇਕਿਨ ਜਿਹੜੀ ਇੱਕ ਸਾਂਝੀ ਸਾਂਝ ਸੀਗੀ ਨਾ ਕਬੂਤਰਬਾਜ਼ੀ, ਉਹ ਖਤਮ ਹੋ ਗਈ। ਅੱਛਾ, ਜਦੋਂ ਉਸਤਾਦ ਜਬਾਰ ਤੇ ਹਾਜੀ ਛੱਡਦੇ ਸੀ ਬਾਜ਼ੀਆਂ ਜੀ, ਉਦੋਂ ਤੁਹਾਡੇ ਪਰਿੰਦੇ ਵੀ ਵਿੱਚ ਉੜਦੇ ਸੀ ਜਾ ਕੇ, ਉਹਨਾਂ ਦੇ ਮਗਰ ਹੀ ਤੁਸੀਂ ਸਾਰੇ ਹੁੰਦੇ ਸੀ ਜੀ? ਨਹੀਂ ਭਾਜੀ, ਮੈਂ ਆਪਣੇ ਘਰ ਲਹਿਦਾ ਲੜਾਉਂਦਾ ਸੀ ਤੇ ਉਹਨਾਂ ਦੇ ਘਰ ਲਹਿਦਾ ਆਪਣੇ ਉੜਦੇ ਹੁੰਦੇ ਸੀ। ਅੱਛਾ ਜੀ। ਲੇਕਿਨ ਅਗਰ ਉਹਨਾਂ ਨੂੰ ਕਿਸੇ ਮੇਰੇ ਪਰਿੰਦੇ ਦੀ ਜੰਗਾ ਬਰੀਡ ਪਸੰਦ ਆ ਜਾਂਦੀ ਸੀ ਤਾਂ ਉਹ ਵੀ ਲੈ ਜਾਂਦੇ ਸੀਗੇ। ਮੈਨੂੰ ਅਗਰ ਉਹਨਾਂ ਦੀ ਕੋਈ ਪਸੰਦ ਆ ਜਾਂਦੀ ਸੀ ਉਹ ਲਿਆਉਂਦੇ ਸੀ। ਤੇ ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਨਾਲ ਖ਼ਤਮ ਹੋ ਗਈ ਤੇ ਫਿਰ ਮੈਂ ਫਾਲੋ ਕੀਤਾ ਉਸਤਾਦ ਤਾਲਾ ਗੁੱਜਰ ਨੇ ਆਰਫਾਲੇ ਤੋਂ 19 ਚੱਕ ਤੋਂ। ਅੱਛਾ ਜੀ। ਲੈਜੈਂਡ ਉਸਤਾਦ ਨੇ ਇੱਕ ਕਬੂਤਰਬਾਜ਼ੀ ਦੀ ਅਗਰ ਦੁਨੀਆ ਦੇ ਵਿੱਚ ਦੇਖਿਆ ਜਾਵੇ ਨਾ ਜੀ ਭਾਜੀ, ਹਾਂਜੀ, ਇੱਕ ਉਹਨਾਂ ਦਾ ਮਕਾਮ ਹੈ। ਤੇ ਉਸਤਾਦ ਤਾਲਾ ਸਾਹਿਬ ਕੋ ਤੁਹਾਡੇ ਪਿੰਡ 'ਚ ਕੋਈ ਉਹਨਾਂ ਦੀ ਰਿਸ਼ਤੇਦਾਰੀ ਵੀ ਹੈ ਜਾਂ ਕਿ ਕਬੂਤਰਾਂ ਦੀ ਹੱਦ ਤੱਕ ਕਿ ਤੁਹਾਡਾ ਤਲਕ ਸੀ ਉਹਨਾਂ ਨਾਲ ਜੀ?
ਭਾਜੀ ਰਿਸ਼ਤੇਦਾਰੀ ਉਹਨਾਂ ਦੀ ਕਾਫੀ ਸਾਰੀ ਸਾਡੇ ਪਿੰਡ ਦੇ ਵਿੱਚ। ਸਹੀ ਜੀ, ਜਾਣੀ ਆਉਣ ਜਾਣ ਹੈ ਸੀ, ਫਿਰ ਉੱਥੇ ਮੁਲਾਕਾਤਾਂ ਹੋਈਆਂ ਜੀ? ਹਾਂਜੀ, ਉਹਨਾਂ ਦਾ ਆਉਣ ਜਾਣ ਵੀ ਸੀਗਾ, ਤੇ ਦੂਸਰਾ ਉਹਨਾਂ ਤੋਂ ਮੁਲਾਕਾਤ ਤੋਂ ਪਹਿਲੇ ਵੀ, ਲੇਕਿਨ ਬਹੁਤ ਸਾਰੇ ਮਾਮਲਾਤ ਦੇ ਵਿੱਚ, ਕਬੂਤਰਬਾਜ਼ੀ ਦੇ ਬਹੁਤ ਸਾਰੇ ਮਾਮਲਾਤ ਦੇ ਨਾਲ ਉਹਨਾਂ ਦੀ ਰਹਿਨੁਮਾਈ ਲੈਂਦਾ ਹੁੰਦਾ ਸੀ। ਅੱਛਾ ਜੀ। ਫੋਨ ਦੇ ਉੱਤੇ ਵੀ। ਫਿਰ ਇਹਨਾਂ ਨਾਲ ਥੋੜ੍ਹੇ ਜਿਹੇ ਮਾਮਲਾਤ ਮੇਰੇ ਕਸ਼ੀਦਾ ਹੋਏ ਤਾਂ ਫਿਰ ਮੈਂ ਉਹਨਾਂ ਨਾਲ ਰਾਬਤਾ ਕੀਤਾ ਕਿ ਇਸ ਤਰ੍ਹਾਂ ਦੇ ਮਾਮਲਾਤ ਹੈ, ਅਤੇ ਮੈਂ ਲੇਕਿਨ ਆਪਣਾ ਸ਼ੌਕ ਨੂੰ ਬਹਾਲ ਰੱਖਣਾ ਚਾਹੁੰਦਾ ਹੈਗਾ, ਅਤੇ ਮੈਨੂੰ ਤੁਹਾਡੀ ਹੈਲਪ ਦੀ ਜ਼ਰੂਰਤ ਹੈ। ਅੱਛਾ ਜੀ, ਜਦੋਂ ਕਿਸੇ ਦੇ ਕੋਲੋਂ ਹੈਲਪ ਲੈਂਦੇ ਆ ਜੀ, ਕਈ ਹੁੰਦੇ ਆ ਉਸਤਾਦ ਜਿਹੜੇ ਹੈਲਪ ਕਰ ਦਿੰਦੇ ਆਸਾਨੀ ਨਾਲ, ਕਈ ਹੁੰਦੇ ਆ ਜਿਹੜਾ ਕਿ ਬੰਦੇ ਨੂੰ ਬੜੇ ਯਤਨ ਕਰਨੇ ਪੈਂਦੇ ਜੀ ਹੈਲਪ ਲੈਣ ਵਾਸਤੇ, ਕਿਸੇ ਨੂੰ ਉਸਤਾਦ ਫੜਨ ਵਾਸਤੇ, ਅਤੇ ਉਹਨਾਂ ਨੇ ਤੁਹਾਨੂੰ ਆਸਾਨੀ ਨਾਲ ਹੀ ਸ਼ਾਗਿਰਦੀ 'ਚ ਲੈ ਲਿਆ ਜੀ? ਭਾਜੀ ਗੱਲ ਇਸ ਤਰ੍ਹਾਂ ਆ ਕਿ ਸਾਹਬੇ ਇਲਮ ਇਨਸਾਨ, ਮੈਂ ਉਸ ਇਨਸਾਨ ਨੂੰ ਮੰਨਦਾ ਕਿ ਜਿਹੜਾ ਇਨਸਾਨ ਆਪਣੇ ਇਲਮ ਨੂੰ ਅੱਗੇ ਦਿੰਦਾ ਕਿਸੇ ਨੂੰ। ਸਹੀ ਜੀ। ਠੀਕ ਆ, ਅਗਰ ਕਿਸੇ ਕੋਲ ਇਲਮ ਹੈਗਾ, ਉਹ ਆਪਣੇ ਆਪ ਤੱਕ ਮਹਿਦੂਦ ਰੱਖਦਾ, ਉਹਦਾ ਫਾਇਦਾ ਆਪਣੇ ਆਪ ਨੂੰ ਦੇ ਰਿਹਾ, ਕਿਸੇ ਨੂੰ ਦੇ ਰਿਹਾ, ਉਹਦਾ ਇਲਮ ਨਹੀਂ ਹੈਗਾ। ਅਤੇ ਮੈਂ ਜਦੋਂ ਵੀ ਉਹਨਾਂ ਨਾਲ ਕਿਸੇ ਕਿਸਮ ਦੀ ਵੀ ਇਸ ਤਰ੍ਹਾਂ ਦੀ ਕੋਈ ਗੱਲ ਕੀਤੀ, ਉਹਨਾਂ ਨੇ ਬੇਲੌਸ ਹੋ ਕੇ ਮੈਨੂੰ ਆਪਣਾ ਬੇਟਾ ਮੰਨ ਕੇ ਅਤੇ ਮੈਨੂੰ ਮੇਰੀ ਰਹਿਨੁਮਾਈ ਕੀਤੀ ਆ, ਸ਼ੌਕ ਦੇ ਹਵਾਲੇ ਨਾਲ ਵੀ, ਹੋਰ ਦੁਨਿਆਵੀ ਮਾਮਲਾਤ ਦੇ ਨਾਲ ਵੀ ਮੈਨੂੰ ਉਹਨਾਂ ਨੇ ਮੇਰੀ ਪੂਰੀ ਰਹਿਨੁਮਾਈ ਕੀਤੀ ਹੈ। ਸਹੀ ਜੀ। ਹਾਂਜੀ। ਅਤੇ ਤੁਸੀਂ ਫਿਰ ਉਹਨਾਂ ਦੇ ਕੋਲ ਜੀ ਕਿੰਨੇ ਟਾਈਮ ਬਾਅਦ ਜਾਂਦੇ ਸੋ ਮੁਲਾਕਾਤ ਕਰਨ ਵਾਸਤੇ, ਜਾਂ ਕਿ ਫੋਨ 'ਤੇ ਰਾਬਤੇ ਹੁੰਦੇ ਸੀਗੇ? ਫੋਨ 'ਤੇ ਤਾਂ ਭਾਜੀ ਤਕਰੀਬਨ 2-4 ਦਿਨ 5 ਦਿਨ ਤੋਂ ਬਾਅਦ ਤਕਰੀਬਨ ਰੋਜ਼ ਵੀ ਰਾਬਤਾ ਹੁੰਦਾ, ਲੇਕਿਨ ਜਿਹੜਾ ਕਿ ਸਫ਼ਰ ਜ਼ਿਆਦਾ ਮਸਰੂਫੀਅਤ ਦੀ ਵਜ੍ਹਾ ਨਾਲ ਫਿਰ ਕੋਈ 20 ਦਿਨ ਬਾਅਦ ਜਾਂ ਮਹੀਨੇ ਬਾਅਦ ਉਹਨਾਂ ਨਾਲ ਚੱਕਰ ਲਾ ਦਈਦਾ, ਲਾਜ਼ਮੀ ਲਾਈਦਾ। ਅਤੇ ਉਹਨਾਂ ਦੇ ਇਲਾਕੇ 'ਚ ਜਾ ਕੇ ਵੀ ਤੁਸੀਂ ਕੋਈ ਆਪਣਾ ਪ੍ਰਵਾਜ਼ਾਂ ਕੀਤੀਆਂ ਜੀ? ਨਹੀਂ ਭਾਜੀ, ਉਹਨਾਂ ਦੇ ਇਲਾਕੇ 'ਚ ਨਹੀਂ, ਅਸੀਂ ਸ਼ੌਕ ਆਪਣੀ ਤਹਿਸੀਲ 'ਚ ਹੀ ਕਰਦੇ ਹਾਂ, ਸਮੁੰਦਰੀ 'ਚ ਹੀ। ਸਹੀ ਜੀ। ਮਤਲਬ ਜਾਂ ਕੋਈ ਤੁਹਾਡੇ ਇਲਾਕੇ ਦੇ ਵਿੱਚ ਕੋਈ ਇੱਥੇ ਇਵੈਂਟ ਹੋਵੇ, ਤੁਸੀਂ ਜਾ ਕੇ ਉਹਨਾਂ ਨੂੰ ਵਿੱਚ ਹਿੱਸਾ ਦਵਾਇਆ ਜੀ, ਜਾਂ ਕਿ ਤੁਸੀਂ ਆਪ ਹੀ ਕੀਤਾ ਜੀ? ਨਹੀਂ ਭਾਜੀ, ਉਹਨਾਂ ਨੇ ਕਦੀ ਹਿੱਸਾ ਤਾਂ ਨਹੀਂ ਲਿਆ ਇੱਥੇ ਆ ਕੇ, ਮਤਲਬ ਸਾਡੇ ਨਾਲ ਸਾਡੀ ਰਹਿਨੁਮਾਈ ਪੂਰੀ ਕੀਤੀ ਹੈ। ਅੱਛਾ ਤੇ ਲੇਕਿਨ ਆਏ ਤਾਂ ਨਹੀਂ ਇੱਥੇ, ਲੇਕਿਨ ਸਾਡੀ ਰਹਿਨੁਮਾਈ ਪੂਰੀ ਕੀਤੀ ਹੈ। ਮਤਲਬ ਜਿੱਦਾਂ ਹੁਣ ਪਿਛਲੇ ਸਾਲ ਵੀ 476 ਦੇ ਵਿੱਚ ਵੀ ਅਸੀਂ ਸਾਡਾ ਐਂਟਰੀ ਸੀਗੀ, ਅਤੇ ਇਸ ਦਫਾ ਵੀ ਹੈ, 217 ਦੇ ਵਿੱਚ ਵੀ ਇਸ ਦਫਾ ਹੈ, ਬੀਜੇ ਦੇ ਵਿੱਚ ਵੀ ਆਪਣੀ ਐਂਟਰੀ ਹੈਗੀ ਆ। ਅੱਛਾ ਜੀ। ਅਤੇ ਮੁਕੰਮਲ ਰਹਿਨੁਮਾਈ ਸਾਡੀ ਉਹ ਹਰ ਲਿਹਾਜ਼ ਨਾਲ ਕਰਦੇ, ਆਪਣੇ ਕੋਲੋਂ ਪਰਿੰਦੇ ਵੀ ਦਿੰਦੇ ਆ ਦੂਸਰੇ ਲਈ ਉਡਾਣ ਲਈ, ਅਤੇ ਬਾਕੀ ਵੀ ਜਿਹੜਾ ਉਹਨਾਂ ਦੀ ਕੋਈ ਦੇਖਭਾਲ ਲਈ ਕੋਈ ਨੁਕਸੇ ਵਗੈਰਾ ਜਿੱਦਾਂ ਵੀ ਹੈਗਾ, ਉਹਦੀ ਸਾਰੀ ਮੁਕੰਮਲ ਦੂਸਰੀ ਦਿੰਦੇ ਆ। ਸਹੀ ਜੀ। ਹਾਂਜੀ। ਅਤੇ ਭਾਜੀ ਆਪਣਾ ਟੈਂਪਰੇਚਰ ਨੂੰ ਬਰਦਾਸ਼ਤ ਕਰਨ ਦੀ ਅਗਰ ਆਪਾਂ ਗੱਲ ਕਰੀਏ ਜੀ, ਕਬੂਤਰ ਜਦੋਂ ਗਰਮੀ 'ਚ ਉੱਡਦਾ 45 ਡਿਗਰੀ ਸੈਂਟੀਗ੍ਰੇਡ ਤੋਂ ਜ਼ਿਆਦਾ ਟੈਂਪਰੇਚਰ ਹੁੰਦਾ, 47-48 ਤੱਕ ਵੀ ਚੱਲ ਜਾਂਦਾ, ਅਤੇ ਇਹਦੀ ਗਰਮੀ ਦੇ ਵਿੱਚ ਜੀ ਕਿਸ ਤਰ੍ਹਾਂ ਮੇਨਟੇਨ ਕਰਦਾ ਜੀ ਆਪਣੇ ਆਪ ਨੂੰ ਜਾਨਵਰ ਜੀ? ਤੁਸੀਂ ਇਹਨੂੰ ਕਿਸ ਤਰ੍ਹਾਂ ਕਰਦੇ ਆ ਜੀ ਕਿ ਇਹ ਗਰਮੀ ਬਰਦਾਸ਼ਤ ਕਰ ਸਕੇ? ਭਾਜੀ ਜਿਹੜਾ ਇਹ ਜਾਨਵਰ ਹੈ ਕਬੂਤਰ, ਇਹਨੂੰ ਨਿਜ਼ਾਮ ਕੁਦਰਤ ਨੇ ਇੰਨੀ ਸਾਹਲੀਅਤ ਦਿੱਤੀ ਹੈ ਕਿ ਆਪਣੇ ਆਪ ਨੂੰ ਇਹਦੇ ਪਰਾਂ ਦੇ ਵਿੱਚ ਜਾਂ ਦੂਏ ਦੇ ਵਿੱਚ ਪ੍ਰਵਾਜ਼ ਹੈ। ਅੱਛਾ। ਆਪਣੀ ਪ੍ਰਵਾਜ਼ ਕਰਦਾ। ਉਸ ਤੋਂ ਬਾਅਦ ਭਾਜੀ ਜਿਹੜੇ ਅਸੀਂ ਆਪਾਂ ਇਹਨੂੰ ਪ੍ਰਵਾਜ਼ ਦੇ ਬਰੀਆਂ ਦੇ ਜਾਂ ਜਿਸ ਤਰ੍ਹਾਂ ਵੀ ਸਿੱਧੇ ਵਿਧੇ ਕਰਦੇ ਹਾਂ, ਉਹਦੇ ਵਿੱਚ ਭਾਜੀ ਇਹਦੀ ਖੁਰਾਕ ਦਾ, ਠੀਕ ਹੈ, ਅਤੇ ਜਿਹੜੀ ਇਹਨੂੰ ਕੋਈ ਜੜੀ ਬੂਟੀਆਂ ਚਾਹੀਦੀਆਂ ਇਹਦੀ ਆਉਣ ਲਈ, ਥਕਾਵਟ ਲਾਉਣ ਲਈ, ਦੂਸਰੇ ਕਰਨ ਲਈ, ਉਹ ਕਾਫੀ ਚੀਜ਼ਾਂ ਹੁੰਦੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਨੇ ਵੀ ਇਹਨਾਂ ਨੂੰ ਫਿਰ ਕਰਨੇ ਪੈਂਦੀਆਂ। ਮਤਲਬ ਵੀ ਉਹਨਾਂ ਨੂੰ ਬਦਾਮ ਆ ਜਾਂਦੇ, ਜਿੰਨੇ ਵੀ ਕੋਈ ਫਾਰਮੂਲੇ, ਅਗਰ ਕੋਈ ਪਰਾਂ ਦੇ ਵਿੱਚ ਥਕਾਵਟ ਲਾਉਣ ਲਈ ਜਾਂ ਜਿਨ ਮੈਡੀਸਨ ਅਗਰ ਕੋਈ ਇਸਤੇਮਾਲ ਕਰਾਉਣੀ ਹੈ, ਫਿਰ ਉਹ ਉਸਤਾਦਾਂ ਨਾਲ ਰਹਿਨੁਮਾਈ ਦੇ ਨਾਲ ਫਿਰ ਉਹ ਕਰ ਲਈਦਾ। ਜੀ ਭਾਜੀ ਗਰਮੀ 'ਚ ਤਾਂ ਦੇਖਿਆ ਨਾ ਜਾਵੇ, ਜਿਸ ਤਰ੍ਹਾਂ ਮੈਂ ਅੱਗੇ ਅਰਜ਼ ਕੀਤੀ ਆ ਕਿ 48 ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਤੱਕ ਵੀ ਕਬੂਤਰ ਪ੍ਰਵਾਜ਼ ਕਰਦੇ, ਸਾਰਾ ਦਿਨ ਉੱਡਦੇ ਆ। ਮਈ ਦਾ ਮਹੀਨਾ ਜਦੋਂ ਹੁੰਦਾ, ਜੂਨ ਦਾ ਜਦੋਂ ਬਾਜ਼ੀਆਂ ਹੁੰਦੀਆਂ, ਤਕਰੀਬਨ ਇੱਥੋਂ ਟੈਂਪਰੇਚਰ ਹੁੰਦਾ। ਅਤੇ ਸਰਦੀ ਇਹ ਕਿੱਦਾਂ ਮੰਨਦੇ, ਸਰਦੀਆਂ ਦੇ ਵਿੱਚ ਇਹਨੂੰ ਕਿਸ ਤਰ੍ਹਾਂ ਮੇਨਟੇਨ ਕਰਦੇ ਆ ਤੁਸੀਂ ਜੀ, ਕਿਸ ਤਰ੍ਹਾਂ ਰੱਖਦੇ ਆ ਜੀ? ਸਰਦੀਆਂ ਦੇ ਵਿੱਚ ਭਾਜੀ ਹਰ ਚੀਜ਼ ਨਾ ਵੀ ਅਸੀਂ ਕਹਿੰਦੇ, ਕਈ ਵਿੱਚ ਸੋਚ ਲੈਂਦੇ ਆ ਵੀ ਇਹ ਕਬੂਤਰ ਪੁਰਾਣੀਆਂ ਸੋਚਾਂ ਲੈ ਕੇ ਬੈਠੇ, ਕਬੂਤਰ ਗਰਮੀ ਨੂੰ ਆਪਣਾ ਖੂਨ ਠੰਡਾ ਕਰ ਲੈਂਦਾ, ਸਿਆਲ ਨੂੰ ਗਰਮ ਕਰ ਲੈਂਦਾ। ਨਹੀਂ ਭਾਜੀ, ਇੱਦਾਂ ਦੀ ਗੱਲ ਨਹੀਂ ਹੈਗੀ। ਹਾਂਜੀ। ਇਹ ਪਰਿੰਦਾ ਆ, ਇਹਨੂੰ ਸਰਦੀ ਵੀ ਲੱਗਦੀ ਹੈ, ਇਹਨੂੰ ਗਰਮੀ ਵੀ ਲੱਗਦੀ ਹੈ, ਠੀਕ ਹੈ। ਇਹਨੂੰ ਸਰਦੀ ਤੋਂ ਦੁਆ ਮੇਨਟੇਨ ਰੱਖਣ ਲਈ ਮਤਲਬ ਵੀ ਹੀਟਰਾਂ ਦੇ ਵੀ ਇੰਤਜ਼ਾਮ ਕੀਤੇ ਹੁੰਦੇ ਆ, ਵੀ ਹੀਟਰ ਵੀ ਇਸਤੇਮਾਲ ਕਰੀਦੇ ਆ। ਫਿਰ ਇਹਨਾਂ ਨੂੰ ਉਹ ਖੁਰਾਕ ਇਸਤੇਮਾਲ ਕਰਾਈ ਦੀ ਹੈ ਕਿ ਜਿਹੜੀ ਇਹਨਾਂ ਦੇ ਜਿਸਮਾਨੀ ਇਹਨਾਂ ਕੁਵਤ ਨੂੰ ਸਰਦੀ ਨੂੰ ਬਰਦਾਸ਼ਤ ਕਰਨ ਵਾਲੀ ਰੱਖੇ। ਮਤਲਬ ਵੀ ਚਣੀ ਲਾ ਲਓ, ਫਿਰ ਉਹਦੇ ਵਿੱਚ ਅਲਸੀ ਹੈ, ਤਿਲੀ ਹੈ, ਅਤੇ ਮੋਠ ਹੈ, ਇੱਦਾਂ ਦੀਆਂ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਮਿਕਸ ਕਰਕੇ ਇਹਨਾਂ ਨੂੰ ਖਿਲਾਈ ਦੀਆਂ ਕੋਈ ਸਰਦੀ ਨੂੰ ਆਪਣੇ ਕੰਟਰੋਲ ਰੱਖਣ। ਅੱਛਾ ਅਬਦੁਰਰਹਿਮਾਨ ਭਾਈ, ਜਿਹੜੀ ਇੱਕ ਤਾਂ ਹੈ ਨਾ ਜੀ ਆਪਣਾ ਮੌਸਮ ਦੇ ਹਵਾਲੇ ਦੇ ਨਾਲ ਇਹਨਾਂ ਨੂੰ ਐਕਸਟਰਾ ਮਿਨਰਲ ਦਿੱਤੇ ਜਾਂਦੇ ਆ ਗਰਮੀਆਂ ਦੇ ਸਰਦੀਆਂ 'ਤੇ, ਉਸ ਤੋਂ ਹਟ ਕੇ ਨਾਰਮਲ ਰੂਟੀਨ ਦੇ ਵਿੱਚ ਜੀ ਖੁਰਾਕ ਦੇ ਵਿੱਚ ਜੀ ਕਿੰਨੀਆਂ ਚੀਜ਼ਾਂ ਜਾਣੀ ਕਿੰਨੇ ਸੀਡਸ ਮਿਲਾ ਕੇ ਤੁਸੀਂ ਖੁਰਾਕ ਦਿੰਦੇ ਆ ਜੀ? ਖੁਰਾਕ 'ਚ ਭਾਜੀ ਚਣੀ, ਮਕਈ ਦੇਸੀ, ਅੱਛਾ ਜੀ, ਗੰਦਮ, ਅੱਛਾ ਜੀ, ਅਤੇ ਮੋਠ, ਸਹੀ ਜੀ, ਮਟਰੀ, ਅਤੇ ਬਾਕੀ ਜਿਹੜੀਆਂ ਚੀਜ਼ਾਂ ਸਰੋਂ ਅਤੇ ਬਾਜਰਾ ਹੋਇਆ, ਅਤੇ ਆਪਣਾ ਤਿਲੀ ਵਗੈਰਾ, ਅਤੇ ਅਲਸੀ। ਹਾਂਜੀ। ਇਹ ਚੀਜ਼ਾਂ ਫਿਰ ਮੌਸਮ ਦੇ ਹਿਸਾਬ ਨਾਲ ਅਦਲੀ ਬਦਲੀ ਇਹਨਾਂ ਦੀ ਕਰ ਲਈ। ਜਿਹੜੀ ਮੇਨ ਚੀਜ਼ਾਂ ਚੱਲਣ ਵਾਲੀਆਂ ਉਹ ਮਟਰੀ, ਤਿਲੀ, ਮੋਠ, ਅਤੇ ਗੰਦਮ ਅਤੇ ਮਕਈ।
ਇਹ ਚੀਜ਼ਾਂ ਪਰਮਾਨੈਂਟ ਚੱਲਦੀਆਂ ਦੋਵਾਂ ਮੌਸਮਾਂ ਦੇ ਅੱਛਾ ਜੀ। ਤੇ ਹੁਣ ਸਰਦੀ ਦਾ ਮੌਸਮ ਹੈ ਜੀ, ਸਰਦੀ ਵੀ ਸ਼ਿੱਦਤ ਦੀ ਹੈ ਜੀ ਹੁਣ ਇਹਨਾਂ ਦਿਨਾਂ ਦੇ ਵਿੱਚ। ਇਹਨਾਂ ਦਿਨਾਂ 'ਚ ਜੀ ਤੁਸੀਂ ਇਹਦੇ ਵਿੱਚ ਕਿਹੜੀਆਂ ਚੀਜ਼ਾਂ ਸਕਿਪ ਕੀਤੀਆਂ, ਕਿਹੜੀਆਂ ਐਡ ਕੀਤੀਆਂ ਖੁਰਾਕ 'ਚ ਜੀ? ਇਹਦੇ ਵਿੱਚ ਭਾਜੀ ਦੋਵਾਂ ਚੀਜ਼ਾਂ ਦਾ ਇਜ਼ਾਫਾ ਕੀਤਾ, ਜਿਹੜੀਆਂ ਕਿ 2 ਮਹੀਨੇ ਪਿੱਛੇ 3 ਮਹੀਨੇ ਪਿੱਛੇ ਨਹੀਂ ਚੱਲ ਰਹੀਆਂ ਸੀ। ਉਹਦੇ ਵਿੱਚ ਤਿਲੀ ਤੇ ਅਲਸੀ ਹੈ, ਇਹ 2 ਚੀਜ਼ਾਂ ਹੁਣ ਅਸੀਂ ਪਾ ਰਹੇ ਹਾਂ ਤੇ 1 ਮਹੀਨੇ ਤੋਂ ਬਾਅਦ ਇਹ ਦੋਨੇ ਚੀਜ਼ਾਂ ਬੰਦ ਕਰ ਦੇਣੀਆਂ। ਇਹਨਾਂ ਜਗ੍ਹਾ ਤੇ ਚੀਜ਼ ਖਤਮ ਕਿਹੜੀ ਕੀਤੀ ਹੈ ਜੀ? ਜਿਹੜੀ ਹੁਣ ਸਰੋਂ ਵਿੱਚੋਂ ਖਤਮ ਕੀਤੀ। ਅੱਛਾ, ਸਿਰਫ ਇੱਕ ਸਰੋਂ ਖਤਮ ਕੀਤੀ ਆ, ਤਿਲੀ ਤੇ ਅਲਸੀ ਐਡ ਕੀਤੀ। ਅਲਸੀ ਐਡ ਕੀਤੀ ਹੈ। 1 ਮਹੀਨੇ ਤੋਂ ਬਾਅਦ ਇਹ ਦੋਨੇ ਚੀਜ਼ਾਂ ਅਸੀਂ ਖਤਮ ਕਰ ਦੇਣੀਆਂ, ਤਿਲੀ ਔਰ ਅਲਸੀ। ਅੱਛਾ ਜੀ। ਤੇ ਸਰੋਂ ਐਡ ਕਰ ਦੇਣੀ ਵਿੱਚ। ਠੀਕ ਜੀ। ਹਾਂਜੀ। ਤੇ ਇਹ ਓਵਰਆਲ ਜੇ ਦੇਖਿਆ ਜਾਵੇ ਜੀ, ਸਰਦੀ ਦਾ ਪੀਰੀਅਡ ਥੋੜਾ ਹੁੰਦਾ ਤੁਹਾਡੀ ਖੁਰਾਕ ਦਾ ਵੀ ਜੀ 2 ਮਹੀਨਿਆਂ ਦਾ, ਤੇ ਬਾਕੀ 9-10 ਮਹੀਨੇ ਸੇਮ ਖੁਰਾਕ ਹੁੰਦੀ ਆ? ਹਾਂਜੀ ਭਾਈ, 9-10 ਮਹੀਨੇ ਸੇਮ ਖੁਰਾਕ ਹੈ। ਜਿਹੜੇ ਕਿ ਆਉਣ ਵਾਲੇ ਪਰਿੰਦੇ ਆ ਦੂਏ, ਉਹਨਾਂ ਨੂੰ ਫਿਰ ਬਦਾਮਾਂ ਤੇ ਸ਼ੁਰੂ ਚੱਲ ਜਾਈਦਾ, ਉਹ ਬਦਾਮਾਂ ਤੇ ਚੱਲ ਜਾਂਦੇ ਆ, ਉਹਨਾਂ ਦੇ ਬਦਾਮੇ ਖਾਣੇ ਆ। ਤੇ ਬਾਕੀ ਜਾਨਵਰਾਂ ਨੂੰ ਸੇਮ ਇਹੀ ਖੁਰਾਕ ਚੱਲਦੀ ਹੈ। ਸਹੀ ਜੀ। ਹਾਂਜੀ। ਅੱਛਾ ਜੀ, ਜਦੋਂ ਜੀ ਇਹਨਾਂ ਦੇ ਆਪਣਾ ਪਰ ਪੁੱਟਦੇ ਆ ਜੀ, ਇਹ ਐਨੂਅਲ ਹਰ ਸਾਲ ਪੁੱਟਦੇ ਆ ਜੀ? ਹਾਂਜੀ ਭਾਈ, ਜਿਹੜੇ ਕਬੂਤਰ ਅਸੀਂ ਪ੍ਰਵਾਸ ਲਈ ਤਿਆਰ ਕਰਨੇ ਹੋਣ, ਹਾਂਜੀ, ਉਹਨਾਂ ਦੇ ਅਸੀਂ ਹਰ ਸਾਲ ਨਵੇਂ ਪਰ ਦੁਬਾਰਾ ਖਿੱਚੀਦੇ ਆ। ਕਦੋਂ ਖਿੱਚਦੇ ਆ ਜੀ? ਭਾਜੀ ਉਹ ਮੌਕੇ ਦੇ ਹਿਸਾਬ ਨਾਲ ਖਿੱਚੀਦੇ ਆ। ਅਗਰ ਬਾਜ਼ੀਆਂ ਸਾਡੀਆਂ 2 ਮਹੀਨੇ ਲੇਟ ਹੈ ਤੇ ਉਹ ਅਸੀਂ 1.5 ਮਹੀਨਾ ਪਹਿਲੇ ਉਹਨਾਂ ਨੂੰ 40 ਦਿਨਾਂ 'ਚ ਕਿਵੇਂ ਮੁਕੰਮਲ ਕਬੂਤਰ ਸਰ ਹੋ ਜਾਂਦਾ। ਅੱਛਾ ਜੀ। 40 ਤੋਂ 42 ਦਿਨ ਦੇ ਵਿੱਚ ਮੁਕੰਮਲ ਸਰ ਹੋ ਜਾਂਦਾ। ਫਿਰ ਉਹਨੂੰ 2-4 ਦਿਨ ਫਿਰਦੇ ਤੁਰਦਿਆਂ ਵੀ ਲੱਗ ਜਾਂਦੇ ਆ। ਤੇ ਮਤਲਬ ਮੈਕਸਿਮਮ 1 ਮਹੀਨਾ, 1.5 ਮਹੀਨਾ ਪਹਿਲੇ ਉਹਨਾਂ ਨੂੰ ਅਸੀਂ ਜਾਣੀ ਤੁਸੀਂ 50 ਦਿਨ ਪਹਿਲਾਂ ਜੀ ਆਪਣਾ ਜਦੋਂ ਤੁਹਾਨੂੰ ਪਤਾ ਹੁੰਦਾ ਕਿ ਪ੍ਰਵਾਸ ਅਸੀਂ ਹਿੱਸਾ ਲੈਣਾ, ਉਸ ਤੋਂ 50 ਦਿਨ ਪਹਿਲਾਂ ਤੁਸੀਂ ਉਹਦੇ ਪਰ ਖਿੱਚਦੇ ਆ ਜੀ? ਹਾਂਜੀ ਭਾਈ, 50 ਦਿਨ ਪਹਿਲੇ ਉਹਦੇ ਪਰ ਖਿੱਚ ਦਈਦੇ। ਅੱਛਾ ਭਾਜੀ, ਪਰ ਕਿੱਥੋਂ ਪੁੱਟੇ ਜਾਂਦੇ ਆ ਤੇ ਤਕਨੀਕ ਕੀ ਹੁੰਦੀ ਹੈ ਜੀ? ਭਾਜੀ ਇਹਦੀ ਆਹ ਮੇਨ ਜਿਹੜੇ ਵੱਡੇ ਪਰ ਹੁੰਦੇ ਨਾ ਭਾਜੀ 10, ਇਹ ਜਿਹੜੇ ਪਰ ਹੈ ਉਹਦੇ ਕਬੂਤਰ ਦੇ, ਇਹ ਪਰ ਜਿਹੜੇ ਮੇਨ ਵੱਡੇ, ਹਾਂਜੀ, ਇਹ ਪੱਟੀ ਦੇ ਤੋੜ ਨੇ ਭਾਜੀ। ਅੱਛਾ ਜੀ। ਉਸ ਤੋਂ ਛੋਟੀ ਪੱਤੀ ਹੁੰਦੀ ਹੈ, ਇਹ ਉਹ ਤੋਂ ਛੋਟੇ ਪਰ ਆ ਜਾਂਦੇ ਆ ਅੰਦਰ ਵਾਲੇ, ਇਹ ਜਿਹੜੀ ਪੱਤੀ ਹੈ ਜੀ, ਇਹ ਪੱਤੀ ਤੋੜ ਖਿੱਚਦੀ ਨਾ। ਅੱਛਾ ਜੀ। ਉਸ ਤੋਂ ਹਟ ਕੇ ਛੋਟੇ ਪੱਤੀਆਂ ਹੁੰਦੀਆਂ, ਇਹ ਜ਼ਰੂਰਤ ਦੇ ਮੁਤਾਬਕ ਖਿੱਚਦੀਆਂ। ਅਗਰ ਤੁਹਾਨੂੰ ਮਹਿਸੂਸ ਹੋ ਰਿਹਾ ਕਿ ਇਹ ਗੰਦੇ ਆ ਜਾਂ ਮੈਲੇ ਆ ਜਾਂ ਪ੍ਰਵਾਸ ਦੇ ਹੱਕ 'ਚ ਭੁਰੇ ਆ, ਤੇ ਇਹਨਾਂ ਨੂੰ ਤੁਸੀਂ ਖਿੱਚ ਸਕਦੇ ਹੋ। ਠੀਕ ਜੀ। ਇਹ ਨਾਲੇ ਭਾਜੀ ਕੱਟ ਕੀਤੇ ਆ ਇਹ ਭਾਜੀ, ਆਹ ਮਤਲਬ ਸਰਦੀਆਂ ਹੈਗੀਆਂ ਵੀ ਇਹ ਕਬੂਤਰ ਹੁਣ ਬਾਹਰ ਵੀ ਛੱਡੀ ਦੇ ਆ ਮੌਸਮ ਦੇ ਧੁੱਪ ਨਾਲ, ਉਹਦਾ ਵੈਸੇ ਤਾਂ ਉੜਨਾ ਜਾਣਾ। ਹਾਂਜੀ, ਇਹ ਉੜਨ ਤੋਂ ਫਿਰ ਉਹਨਾਂ ਨੂੰ ਕੱਟ ਕਰ ਲਈਦਾ। ਜਿਹੜੇ ਬਰੀਡਰ ਬੱਚੇ ਨਾ ਜੀ ਕਬੂਤਰ ਹੈ, ਅੱਛਾ ਜੀ, ਉਹਨਾਂ ਨੂੰ ਫਿਰ ਕੱਟ ਕਰਕੇ ਰੱਖੀਦਾ। ਸਹੀ ਜੀ। ਹਾਂਜੀ। ਤੇ ਇਹ ਕਿੰਨੇ ਦਿਨ ਬਾਅਦ ਜੀ ਆਪਣਾ ਮੁੜ ਕੇ ਆਉਂਦੇ ਆ ਪਰ ਜੀ ਇਹਨਾਂ ਦੇ? ਤਕਰੀਬਨ ਭਾਜੀ ਇਹ 45 ਦਿਨਾਂ 'ਚ ਕਬੂਤਰ ਦੇ ਪਰ ਮੁਕੰਮਲ ਹੋ ਜਾਂਦੇ ਆ। ਖੂਨ ਜਿਹੜਾ ਨਾ ਪਰਾਂ ਦਾ ਖੂਨ ਉਹ ਖੁਸ਼ਕ ਹੋ ਜਾਂਦਾ 45 ਦਿਨ ਦੇ ਵਿੱਚ। ਠੀਕ ਜੀ। ਹਾਂਜੀ। ਅੱਛਾ ਜੀ, ਇਹਦੇ ਪਰ ਪੁੱਟਣ ਦੀ ਜੀ ਅਹਿਮੀਅਤ ਕੀ ਹੈ ਜੀ, ਲੋੜ ਕੀ ਹੈ ਜੀ? ਭਾਜੀ ਇਹ ਮੌਸਮ ਦੇ ਨਾਲ, ਜਿੱਦਾਂ ਮੌਸਮ ਦੀ, ਅਗਰ ਗਰਮੀਆਂ ਦੇ ਵਿੱਚ ਨਾ ਮੌਸਮ ਇਹਦੇ ਪਰ ਸਹੀ ਹੋਣਗੇ ਤਾਂ ਮੌਸਮ ਦੇ ਨਾਲ ਲਿਹਾਜ਼ ਨਾਲ ਨਾ ਫਿਰ ਉਹ ਆਪਣਾ ਪਰ ਕੁਦਰਤੀ ਤੌਰ ਤੇ ਆਪਣੇ ਪਰਾਂ ਨੂੰ ਕਰੀਜ ਕਰਨਾ ਸ਼ੁਰੂ ਹੋ ਜਾਏਗਾ, ਆਪਣੇ ਪਰ ਸਿੱਟਣਾ ਸ਼ੁਰੂ ਕਰ ਦੇਗਾ। ਅੱਛਾ ਜੀ। ਇਹਨੂੰ ਪੁੱਟਣ ਦਾ ਮਕਸਦ ਇਹ ਹੁੰਦਾ ਕਿ ਇਹ ਕਬੂਤਰ ਆਪਣੇ ਤੌਰ ਤੇ ਪਰ ਨਾ ਸੁੱਟੇ, ਉਹਦੇ ਨਵੇਂ ਪਰ ਸਾਰੇ ਆ ਗਏ। ਅੱਛਾ ਜੀ। ਉਹ ਪਰ ਸੁੱਟਣਾ ਬੰਦ ਕਰ ਦੇਵੇ। ਤੇ ਇੱਕ ਉਹ ਜਿਹੜੇ ਵੀ ਹੁੰਦੇ ਆ ਲੈਸ ਸਹੀ ਤਰੀਕੇ ਨਾਲ ਹੋ ਜਾਂਦਾ, ਨਵੇਂ ਬਰਬਾਦ ਨਹੀਂ, ਸੰਘਣੇ ਨਹੀਂ ਭਾਜੀ, ਉਹ ਜਿਹੜੇ ਪਹਿਲੇ ਬੱਚੇ ਦੇ ਪਰ ਹੁੰਦੇ ਉਹੀ ਪਰ ਹੁੰਦੇ ਆ। ਦੁਬਾਰਾ ਉਹਦੇ ਨਵਾਂ ਪਰ ਤਾਂ ਵਿੱਚ ਘੋਗਣਾ ਨਹੀਂ, ਤੇ ਉਹੀ ਪਰ ਐ ਬਿਲਕੁਲ ਸਹੀ ਤਰੀਕੇ ਨਾਲ ਹੋ ਕੇ ਆ ਜਾਂਦਾ, ਵੀ ਇਕਸਾਰ ਹੋ ਕੇ ਆ ਜਾਂਦਾ। ਸਹੀ ਜੀ। ਹਾਂਜੀ ਭਾਜੀ, ਕਬੂਤਰਾਂ ਨੂੰ ਗਰਮੀ ਦੇ ਵਿੱਚ ਤੇ ਸਰਦੀ ਦੇ ਵਿੱਚ ਜੀ ਕਿੰਨਾ ਮਸਾਇਲ ਦਾ ਸਾਹਮਣਾ ਕਰਨਾ ਪੈਂਦਾ ਜੀ? ਇਹਨਾਂ ਨੂੰ ਗਰਮੀਆਂ ਨੂੰ ਕੀ ਪ੍ਰੋਬਲਮ ਆਉਂਦੀਆਂ ਜੀ, ਜਿਨ੍ਹਾਂ ਤੋਂ ਬਚਿਆ ਵੀ ਪ੍ਰੋਬਲਮ ਆਉਂਦੀਆਂ ਕਿਹੜੀਆਂ, ਤੇ ਔਰ ਇਹਨਾਂ ਤੋਂ ਕਿੱਦਾਂ ਬਚਿਆ ਜਾ ਸਕਦਾ ਜੀ? ਭਾਜੀ ਇਹ ਇਹਨਾਂ ਦੀ ਕੇਅਰ ਹੈ। ਪਹਿਲੇ ਤਾਂ ਸਾਨੂੰ ਵੈਕਸੀਨ, ਕੋਈ ਜਿਹੜੀ ਵੈਕਸੀਨ ਇਹਨਾਂ ਦੀ ਤਿਆਰ ਕੀਤੀ ਹੈ ਅਦਾਰਿਆਂ ਨੇ, ਉਹ ਵੈਕਸੀਨ ਕਰਵਾਉਣੀ ਚਾਹੀਦੀ ਹੈ। ਵੈਕਸੀਨ ਤੋਂ ਹਟ ਕੇ ਅਗਰ ਗਰਮੀਆਂ ਨੂੰ ਕਿਸੇ ਕਬੂਤਰਾਂ ਦੇ ਖੁੱਡੇ ਨੂੰ ਤਾਪ ਵਗੈਰਾ ਲੱਗ ਜਾਂਦਾ, ਧੁੱਪ ਦਾ ਸੇਕ ਹੈ, ਅੱਛਾ ਜੀ, ਸੇਕ ਦੇ ਨਾਲ ਕਬੂਤਰਾਂ ਨੂੰ ਸੇਕ ਲੱਗ ਜਾਂਦਾ ਹੈਗਾ, ਉਹਨਾਂ ਨੇ ਜਿਹੜਾ ਜਿਸਮਾਨੀ ਹਾਲਤ ਕਮਜ਼ੋਰ ਹੋ ਜਾਂਦੀ ਹੈ, ਯਾਨੀ ਕਿ ਪੋਟਾ ਰੁਕ ਜਾਵੇ, ਉਹਦਾ ਥੱਲਿਓਂ ਹੱਡੀ ਜਿਹੜੀ ਉਹ ਕਮਜ਼ੋਰੀ ਹੋਣਾ ਸ਼ੁਰੂ ਹੋ ਜਾਂਦੀ ਹੈ। ਤੇ ਸਰਦੀਆਂ ਨੂੰ ਜ਼ਿਆਦਾਤਰ ਕਬੂਤਰ ਨੂੰ, ਅੱਛਾ ਜੀ, ਜਿਹੜਾ ਇਹ ਮਸਲਾ ਬਣਦਾ ਗਰਮੀ ਦਾ, ਯਾਨੀ ਇਹਦਾ ਗੱਲ ਇਹ ਹੈ ਕਿ ਅਟੈਕ ਤੋਂ ਪਹਿਲਾਂ ਕੋਈ ਤਰੀਕਾਕਾਰ ਇਸ ਤਰ੍ਹਾਂ ਦਾ ਕੀਤਾ ਜਾਵੇ ਕਿ ਜਿਹੜਾ ਖੁੱਡਾ ਵਾ ਇਹਨਾਂ ਦਾ ਪਿੰਜਰਾ ਵਾ ਉਹਨੂੰ ਸਾਏਦਾਰ ਜਗ੍ਹਾ ਦੇ ਉੱਤੇ, ਹਵਾਦਾਰ ਜਗ੍ਹਾ ਤੇ ਰੱਖਿਆ ਜਾਵੇ। ਹਾਂਜੀ ਹਾਂਜੀ ਭਾਈ, ਬਿਲਕੁਲ ਇਹਨੂੰ ਸਾਏਦਾਰ ਜਗ੍ਹਾ ਹੋਵੇ ਤੇ ਫਿਰ ਇਹ ਮਸਲਾ ਹੀ ਨਹੀਂ ਬਣਦਾ ਜੀ। ਬਿਲਕੁਲ ਨਹੀਂ, ਬਿਲਕੁਲ ਵੀ। ਜੇ ਅਗਰ ਸਾਏਦਾਰ ਜਗ੍ਹਾ ਦੇ ਵਿੱਚ ਕਬੂਤਰਾਂ ਦਾ ਖੁੱਡਾ ਜਿਹੜਾ ਪਿੰਜਰਾ ਉਹ ਸਾਏਦਾਰ ਚੀਜ਼ ਦੇ ਵਿੱਚ ਹੋਵੇ ਤਾਂ ਉਹਨਾਂ ਨੂੰ ਨਹੀਂ ਇਹ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ। ਅੱਛਾ, ਯਾਨੀ ਕਿ ਗਰਮੀਆਂ ਨੂੰ ਬਿਮਾਰੀ ਨਹੀਂ ਕੋਈ ਆਉਂਦੀ, ਆਪਣੀ ਬੇਇਹਤਿਆਤੀ ਦੀ ਵਜ੍ਹਾ ਤੋਂ ਗਰਮੀ ਦਾ ਸੇਕ ਲੱਗਦਾ ਜੀ। ਬਿਲਕੁਲ ਭਾਈ, ਨਾ ਗਰਮੀਆਂ ਨੂੰ ਬਿਮਾਰੀ ਘੱਟ ਅਟੈਕ ਕਰਦੀ ਹੈ, ਸਰਦੀ ਨੂੰ ਬਿਮਾਰੀ ਕਬੂਤਰ ਤੇ ਜ਼ਿਆਦਾ ਅਟੈਕ ਕਰਦੀ ਹੈ। ਅੱਛਾ, ਸਰਦੀਆਂ ਨੂੰ ਕਿਹੜੇ ਮਸਾਇਲ ਆਉਂਦੇ ਜੀ ਇਹਨਾਂ ਨੂੰ? ਸਰਦੀਆਂ ਨੂੰ ਭਾਈ ਜਿਸ ਤਰ੍ਹਾਂ ਆ ਗਿਆ ਗਲੇ ਦਾ ਮਸਲਾ ਆ ਗਿਆ, ਤੇ ਜਿਸ ਤਰ੍ਹਾਂ ਮਸਲਾ ਗਰਮੀਆਂ ਨੂੰ ਆਪਣਾ ਸਰਦੀਆਂ ਨੂੰ ਨਜ਼ਲੇ ਦਾ ਆ ਗਿਆ, ਗਲੇ ਦਾ ਆ ਗਿਆ, ਬੁਖਾਰ ਹੋ ਜਾਣਾ, ਪੋਟਾ ਰੁਕ ਜਾਣਾ, ਤੇ ਇਸ ਤਰ੍ਹਾਂ ਦੇ ਕਾਫੀ ਝਟਕੇ ਲੱਗਦੇ ਕਬੂਤਰਾਂ ਨੂੰ। ਫਿਰ ਉਹ ਤੋਂ ਅੱਗੇ ਫਿਰ ਆਖਰ ਸਾਰਿਆਂ ਨਾਲ ਪਹਿਲੇ ਤਕਰੀਬਨ ਮੇਰੀ ਸਮਝ ਦੇ ਨਾਲ, ਜਿੰਨਾ ਕਿ ਮੇਰੇ ਕੋਲ ਨੌਲੇਜ ਹੈ, ਮੇਰੀ ਨੌਲੇਜ ਦੇ ਨਾਲ, ਵੀ ਕਬੂਤਰਾਂ ਨੂੰ ਸਾਰਿਆਂ ਨਾਲ ਪਹਿਲੇ ਬੁਖਾਰ ਹੁੰਦਾ।
ਅੱਛਾ ਜੀ। ਬੁਖਾਰ ਤੋਂ ਅਗਰ ਤੁਸੀਂ ਉਹਨਾਂ ਨੂੰ ਵੈਕਸੀਨ ਕਰਵਾਈ ਹੈ ਜਾਂ ਉਹਨਾਂ ਨੂੰ ਕੋਈ ਤੁਸੀਂ ਦੇ ਰਹੇ ਰੂਟੀਨ ਦੇ ਨਾਲ, ਕੋਈ 10 ਦਿਨ ਤੋਂ ਬਾਅਦ 5 ਦਿਨ ਤੋਂ ਬਾਅਦ ਕੋਈ ਤੁਸੀਂ ਪਾਣੀ ਵਗੈਰਾ ਬਣਾਇਆ ਉਹ ਦੇ ਰਹੇ ਆ, ਜਾਂ ਤੁਸੀਂ ਕੋਈ ਆਪਣੀ ਸਮਝ ਦੇ ਨਾਲ ਜਾਂ ਆਪਣੇ ਉਸਤਾਦਾਂ ਦੀ ਰਹਿਨੁਮਾਈ ਨਾਲ ਦੇ ਰਹੇ ਆ, ਮੈਡੀਸਨ ਦੇ ਰਹੇ ਆ, ਤੇ ਉਹ ਤੁਹਾਡੇ ਕਬੂਤਰ ਠੀਕ ਰਹਿਣਗੇ। ਜਾਨੀ ਉਹ ਅਟੈਕ ਨਹੀਂ ਹੁੰਦਾ। ਅੱਛਾ ਜੀ, ਅਗਰ ਇਹਨਾਂ ਨੂੰ ਅਟੈਕ ਆ ਜਾਵੇ ਜੀ, ਫੀਵਰ ਹੋ ਜਾਵੇ, ਬੁਖਾਰ ਹੋ ਜਾਂਦਾ ਜੀ ਇਹਨਾਂ ਨੂੰ, ਫਿਰ ਇਹਨਾਂ ਨੂੰ ਹਿਊਮਨ ਮੈਡੀਸਨ ਲੱਗਦੀਆਂ ਜਾਂ ਕਿ ਕੋਈ ਲਾਈਵ ਸਟਾਕ ਦੀ ਆ ਬਰਡ ਮੈਡੀਸਨ ਹੈ ਸਪੈਸੀਫਿਕ ਜੀ, ਫਿਰ ਕਿੱਦਾਂ ਟ੍ਰੀਟਮੈਂਟ ਕੀਤੀ ਜਾਂਦੀ ਹੈ? ਭਾਜੀ ਇਹਨਾਂ ਨੂੰ ਵਰਲਡ ਦੀ ਮੈਡੀਸਨ ਘੱਟ ਲੱਗਦੀ ਹੈ, ਇਹਨਾਂ ਨੂੰ ਜ਼ਿਆਦਾ ਜਿਹੜੀ ਮੈਡੀਸਨ ਇਸਤੇਮਾਲ ਹੁੰਦੀ ਆ ਉਹ ਬੰਦਿਆਂ ਵਾਲੀ ਇਸਤੇਮਾਲ ਹੁੰਦੀ ਹੈ, ਹਿਊਮਨ ਮੈਡੀਸਨ ਇਸਤੇਮਾਲ ਹੁੰਦੀ ਹੈ। ਹਾਂਜੀ, ਉਹੀ ਇਸਤੇਮਾਲ ਹੁੰਦੀ ਹੈ। ਤੇ ਜਦੋਂ ਬੁਖਾਰ ਹੋ ਜਾਵੇ ਜੀ, ਕੀ ਤੁਸੀਂ ਕੋਈ ਆਪਣਾ ਟੈਬਲੇਟ ਇਸਤੇਮਾਲ ਕਰਦੇ, ਕੋਈ ਸੀਰਪ ਕਰਦੇ, ਕੋਈ ਕੈਪਸੂਲ ਜੀ? ਭਾਜੀ ਉਹਦੇ ਵਿੱਚ ਅਸੀਂ 2-3 ਚੀਜ਼ਾਂ 3-4 ਕਿਸਮ ਦੀਆਂ ਮੈਡੀਸਨ ਜਿਹੜੀ ਇਹਨਾਂ ਇਸਤੇਮਾਲ ਕਰਦੇ ਆ। ਮਤਲਬ ਵੀ ਉਹਦੇ ਵਿੱਚ ਪੈਨਾਡੋਲ ਗੋਲੀ ਹੋ ਗਈ। ਅੱਛਾ ਜੀ। ਠੀਕ ਹੈ। ਇੱਕ ਹਾਜ਼ਮੋਲਾ ਗੋਲੀ ਹੁੰਦੀ ਹੈ, ਟੈਬਲੇਟ ਹੁੰਦੀ ਹੈ। ਅੱਛਾ ਜੀ। ਸੋਡਾ ਮਿੰਟਲ ਗੋਲੀ ਹੁੰਦੀ ਹੈ। ਇਹਨਾਂ ਦਾ ਪੱਤਾ, ਇੱਕ ਉਹਦਾ ਪੱਤਾ ਲੈ ਲਿਆ, ਇੱਕ ਉਹਦਾ ਪੱਤਾ ਲੈ ਲਿਆ। ਫਿਰ ਮਤਲਬ ਟੈਰਾਮਾਈਸਿਨ ਦੇ ਕੈਪਸੂਲ ਹੁੰਦੇ ਆ ਜੀ, ਅਮੋਕਸਲ ਹੁੰਦਾ ਕੈਪਸੂਲ, ਐਂਟੀਬਾਇਓਟਿਕ ਹੀ ਹੁੰਦੀ ਹੈ। ਹਾਂਜੀ, ਇਹ ਐਂਟੀਬਾਇਓਟਿਕ ਹੈ। ਤੇ ਫਿਰ ਉਹਦੇ ਵਿੱਚ ਐਥਰਾਸੀਨ ਗੋਲੀ ਹੈ ਇੱਕ, ਉਹ ਗਲੇ ਦੀ ਹੁੰਦੀ ਹੈ ਜ਼ਿਆਦਾਤਰ। ਹਾਂਜੀ। ਤੇ ਇਹ ਸਾਰੀਆਂ ਨੂੰ ਮਿਕਸ ਕਰਕੇ ਪਾਊਡਰ ਬਣਾ ਕੇ ਤੇ ਲਸਣ ਦਾ ਇੱਕ ਗੰਢਾ ਲੈ ਲਈਦਾ ਤੇ ਅਦਰਕ ਲੈ ਲਈਦਾ। ਹਾਂਜੀ। ਉਹਦਾ ਪੇਸਟ ਬਣਾ ਲਈਦਾ। ਪੇਸਟ ਬਣਾ ਕੇ ਤਾਂ ਭਾਜੀ ਇਹਨੂੰ ਬੇਸਣ ਦੇ ਵਿੱਚ ਨਾ ਮਿਕਸ ਕਰਕੇ ਤਾਂ ਗੋਲੀਆਂ ਬਣਾ ਲਈਦੀਆਂ। ਠੀਕ ਜੀ। ਤੇ ਤਕਰੀਬਨ ਅਸੀਂ ਤਾਂ ਰੂਟੀਨ ਦੇ ਨਾਲ ਇਹ ਦਿੰਦੇ ਰਹਿੰਦੇ, ਤੀਸਰੇ ਚੌਥੇ ਦਿਨ ਇੱਕ ਇੱਕ ਪਰਿੰਦੇ ਨੂੰ ਉਹ ਦੇ ਹੀ ਰੱਖੀ ਹੈ। ਤੇ ਅਲਹਮਦੁਲਿਲਾ ਸਾਡੇ, ਹਾਂਜੀ ਅਲਹਮਦੁਲਿਲਾ ਸਾਡੇ ਜਾਨਵਰ ਠੀਕ ਗੋਲੀਆਂ ਬਣਾ ਕੇ ਤਿਆਰ ਕਰਕੇ ਆਪਣੀਆਂ ਰੱਖੀਆਂ ਜੀ? ਹਾਂਜੀ ਹਾਂਜੀ ਭਾਜੀ, ਉਹ ਅਸੀਂ ਆਪਣੇ ਬਰਡ ਨੂੰ ਪਰਿੰਦਿਆਂ ਨੂੰ ਦਿੰਦੇ ਰਹਿੰਦੇ ਹਾਂ। ਅਲਹਮਦੁਲਿਲਾ ਸਾਡੇ ਠੀਕ ਰਹਿੰਦੇ। ਤੇ ਜਿਸ ਤਰ੍ਹਾਂ ਬਾਈ ਤੁਸੀਂ ਵਿੱਚ ਜਿੰਜਰ ਐਡ ਕੀਤਾ, ਗਾਰਲਿਕ ਐਡ ਕੀਤਾ ਜੀ, ਤੇ ਇਹ ਤਾਂ ਫਿਰ ਆਪਣਾ ਜਿਹੜੇ ਗਲੇ ਦੇ ਮਸਾਇਲ ਆ ਜੀ, ਆ ਛਾਤੀ ਰੁਕਣ ਦੇ, ਇਹ ਸਾਰੇ ਉਹਦੇ ਵਿੱਚ ਹੀ ਕਵਰ ਹੋ ਜਾਂਦੇ, ਯਾਨੀ ਓਵਰਆਲ ਹੀ ਮੈਡੀਸਨ ਹੋ ਗਈ ਜੀ ਸਾਰੀ ਇਹ? ਭਾਜੀ ਉਹਦੀਆਂ 2 ਚੀਜ਼ਾਂ ਹੈਗੀਆਂ। ਇੱਕ ਤਾਂ ਅਦਰਕ ਤੇ ਲਸਣ ਦੇ ਨਾਲ ਜਿੰਨੀ ਵੀ ਉਹਦੀ ਜਿਸਮ ਦੀ ਬਾਬਾਦੀ ਉਹ ਖਤਮ ਹੋ ਜਾਏਗੀ। ਦੂਸਰਾ ਉਹ ਵਿੱਚ ਐਡ ਕਰਨ ਦਾ ਮੇਨ ਮਕਸਦ ਇਹ ਹੈ ਕਿ ਭਾਜੀ ਉਹ ਮੈਡੀਸਨ ਐਕਸਪਾਇਰ ਨਹੀਂ ਹੋਏਗੀ ਤੁਹਾਡੀ। ਅੱਛਾ ਜੀ। ਹਾਂਜੀ, ਉਹ ਜਿਹੜਾ ਅਦਰਕ ਔਰ ਲਸਣ ਦੁਆ ਕਰਦੇ, ਅਗਰ ਤੁਹਾਡੀ ਮੈਡੀਸਨ ਐਕਸਪਾਇਰ ਨਹੀਂ ਉਹਦੇ ਨਾਲ ਹੋਏਗੀ, ਜ਼ਾਇਆ ਨਹੀਂ ਹੋਊਗੀ, ਉਹ ਤੁਹਾਡੇ ਤੁਸੀਂ ਇਸਤੇਮਾਲ ਕਰ ਸਕਦੇ, ਮਹੀਨਾ ਵੀ ਕਰ ਸਕਦੇ, 1.5 ਮਹੀਨਾ ਵੀ ਇਸਤੇਮਾਲ ਕਰ ਸਕਦੇ। ਸਹੀ ਜੀ। ਤੇ ਭਾਜੀ ਆਪਾਂ ਗੱਲ ਕਰੀਏ ਜੀ ਬਰੀਡ ਦੀ। ਹਾਂਜੀ ਭਾਜੀ। ਤੇ ਤੁਹਾਡੇ ਕੋਲ ਜੀ ਕਿਹੜੀ ਬਰੀਡ ਹੈ ਜੀ, ਕਿਹੜੀ ਨਸਲ ਹੈ ਜੀ ਇਹ? ਭਾਜੀ ਇਹ ਦੇਸੀ ਨਸਲ ਹੈ। ਅੱਛਾ ਜੀ। ਜਿਹੜੇ ਕਿ ਅਸੀਂ ਆਪਣੇ ਘਰੇ ਕਬੂਤਰ ਹੈ ਜਿਹੜੇ ਆਪਣੇ ਕਬੂਤਰਾਂ ਨੇ ਤਿਆਰ ਕੀਤੀ ਹੈ। ਮਤਲਬ ਵੀ ਸਾਨੂੰ ਜ਼ਰੂਰਤ ਪਈ ਤਾਂ ਅਸੀਂ ਉਸਤਾਦ ਕੋਲੋਂ ਕਬੂਤਰੀਆਂ ਲਿਆਂਦੀਆਂ। ਜ਼ਰੂਰਤ ਤੋਂ ਮੁਰਾਦ ਇਹ ਸੀ ਕਿ ਉਹਨਾਂ ਦੇ ਕਬੂਤਰ ਬਹੁਤ ਨਿਆਬ ਕਬੂਤਰ ਹੈ। ਅੱਛਾ ਜੀ। ਤੇ ਮਤਲਬ ਸਾਡੇ ਕੋਲ ਨਰ ਚੰਗਾ ਸੀ ਤੇ ਮਾਦੀ ਉੱਥੋਂ ਲਿਆਂਦੀ, ਜੇ ਸਾਡੇ ਕੋਲ ਮਾਦੀ ਚੰਗੀ ਹੈ ਤੇ ਨਰ ਉੱਥੋਂ ਲਿਆਂਦਾ। ਤੇ ਇਦਾਂ ਹੀ ਕਰਕੇ ਅਸੀਂ ਆਪਣੇ ਕਬੂਤਰ ਇਹ ਤਿਆਰ ਕੀਤੇ ਆ। ਤੇ ਪਿੰਜਰਾ ਫੜਿਓ। ਅੱਛਾ ਜੀ। ਤੇ ਅਲਹਮਦੁਲਿਲਾ ਅਸੀਂ ਭਾਜੀ ਕਿਸੇ ਕੋ ਇਲਾਕੇ ਦੇ ਵਿੱਚ ਅਸੀਂ ਕਿਸੇ ਬੰਦੇ ਕੋਲੋਂ ਵੀ ਅਲਹਮਦੁਲਿਲਾ ਅਸੀਂ ਆਪਣੇ ਦਾਅਵੇ ਨਾਲ ਕਹਿੰਦੇ ਹਾਂ ਔਰ ਵੀਡੀਓ ਰਿਕਾਰਡ ਕਹਿ ਰਹੇ ਕਿ ਅਸੀਂ ਕਿਸੇ ਬੰਦੇ ਕੋ ਵੀ ਇਲਾਕੇ ਦੇ ਵਿੱਚ ਕਬੂਤਰਾਂ ਦੇ ਮਾਮਲਾ 'ਚ ਨਹੀਂ ਜਾਂਦੇ ਹਾਂ ਵੀ ਸਾਨੂੰ ਕਬੂਤਰ ਦਿਓ ਜਾਂ ਦੁਆ ਕਰਿਓ। ਤੁਸੀਂ ਬਰੀਡ ਜੀ ਆਪਣਾ ਕਿਹੜੇ ਮੌਸਮ ਦੇ ਵਿੱਚ ਕਰਦੇ ਆ ਜੀ? ਬਰੀਡ ਭਾਜੀ ਜ਼ਿਆਦਾਤਰ ਮਤਲਬ ਹੁਣ ਸਰਦੀ ਆ ਗਈ ਆ, ਹੁਣ ਸਰਦੀ ਦੇ ਅੱਜ 2 ਮਹੀਨੇ ਜਿਹੜੇ ਨਾ ਪਹਿਲਾ ਔਰ 12ਵਾਂ ਔਰ ਪਹਿਲਾ ਤਕਰੀਬਨ ਭਾਜੀ ਇਹ 2 ਮਹੀਨੇ ਅਸੀਂ ਨਾ ਜਿਹੜੇ ਨਰ ਔਰ ਮਾਦੀ ਨੂੰ ਲਹਿਦਾ ਕਰ ਦਈਦਾ। ਅੱਛਾ ਜੀ। ਕਿਉਂਕਿ ਸਰਦੀ ਬਹੁਤ ਜ਼ਿਆਦਾ ਹੈ, ਬੱਚਿਆਂ ਦਾ ਬਚਣਾ ਨਾਮੁਮਕਿਨ ਜੀ ਗੱਲ ਹੁੰਦੀ ਹੈ। ਤੇ ਬੱਚਾ ਕਬੂਤਰ ਆਪਣਾ ਖੁਰਾਕ ਆਪਣੀ ਮਸੀ ਇਸਤੇਮਾਲ ਜਿਹੜੀ ਕਰ ਹੁਣ ਜੁਗੇ ਉਹੋ ਹੀ ਕਰਦੇ ਆ, ਬੱਚਿਆਂ ਨੂੰ ਗਾਂ ਖੁਰਾਕ ਨਹੀਂ ਦਿੰਦੇ ਹੈਗੇ। ਫਿਰ ਉਹ ਪਾਣੀ ਜੇ ਖੁਰਾਕ ਦੇਤੀ, ਪਾਣੀ ਦਾ ਕਰਕੇ ਵਾਧਾ ਘਾਟਾ, ਫਿਰ ਉਹ 2 ਮਹੀਨੇ ਆ ਸਰਦੀ ਦਾ ਕਰਕੇ ਨਹੀਂ ਅਸੀਂ ਕਰਿਆ ਜੀ। ਫਿਰ ਤੁਸੀਂ ਪੇਅਰ ਇਕੱਠੇ ਕਰ ਦਿੰਦੇ ਆ ਜੀ? ਹਾਂਜੀ, ਫਿਰ 2 ਮਹੀਨੇ ਅੱਜ ਪਹਿਲਾ 12ਵਾਂ ਔਰ ਪਹਿਲਾ ਤਕਰੀਬਨ ਇਹ ਕੱਢ ਕੇ ਫਿਰ ਉਹਨਾਂ ਨੂੰ ਫਰਵਰੀ ਦੇ ਵਿੱਚ ਜਾ ਕੇ ਇਕੱਠੇ ਕਰ ਦਈਏ। ਫਿਰ ਅੱਗੇ ਇਸੇ ਤਰ੍ਹਾਂ 2 ਮਹੀਨੇ ਗਰਮੀ ਵਾਲੇ ਜੂਨ ਔਰ ਜੁਲਾਈ ਜਿਹੜੇ 2 ਮਹੀਨੇ ਮੇਨ ਗਰਮੀ ਦੇ ਆ ਉਹਨਾਂ 'ਚ ਵੀ ਫਿਰ ਅਲੱਗ ਕਰ ਦਈਦੀ ਹੈ। ਅੱਛਾ, ਜਾਨੀ 12ਵਾਂ ਮਹੀਨਾ ਤੇ ਜਨਵਰੀ, ਹਾਂਜੀ, ਔਰ ਮਈ ਤੇ ਜੂਨ, ਹਾਂਜੀ, ਜਾਨੀ ਇਹ 4 ਮਹੀਨੇ ਬਰੀਡ ਨਹੀਂ ਕਰਦੇ, ਇਹਨਾਂ ਨੂੰ ਪੇਅਰ ਜਿਹੜੇ ਸੈਪਰੇਟ ਕਰ ਦਿੰਦੇ ਨਰਮਾਦਾ। ਹਾਂਜੀ, ਉਹਨਾਂ ਨੂੰ ਨਰਮਾਦਾ ਨੂੰ ਅਲੱਗ ਕਰਕੇ ਬਾਕੀ 8 ਮਹੀਨੇ ਬਰੀਡ ਰੈਗੂਲਰ ਕਰਦੇ ਰਹਿੰਦੇ ਜੀ? ਅਲਹਮਦੁਲਿਲਾ, ਫਿਰ ਉਹ 8 ਮਹੀਨੇ ਉਹਨਾਂ ਦੀ ਬਰੀਡ ਉਹਨਾਂ ਦੇ ਬੱਚੇ ਬਣਾਈ ਦੇ। ਭਾਜੀ ਤੁਸੀਂ ਇਹਨੂੰ ਪੇਅਰ ਨੂੰ ਇਕੱਠਾ ਕਰਦੇ ਆ ਜੀ, ਫਿਰ ਕਿੰਨੇ ਚਿਰ ਬਾਅਦ ਜੀ ਮਾਦੀ ਹੈ ਜਿਹੜੀ ਕਬੂਤਰੀ ਅੰਡਾ ਦਿੰਦੀ ਜੀ? ਭਾਜੀ ਇਹ ਮਾਦੀ ਦੀ ਸਿਹਤ ਤੇ ਮੁਤਸਰ ਦੁਆ ਆ ਵੀ ਮਾਦੀ ਅਗਰ ਸਿਹਤਮੰਦ ਹੈਗੀ ਆ, ਤੁਸੀਂ ਕੇਅਰ ਤੁਸੀਂ ਅੱਛੀ ਕੀਤੀ ਹੈ, ਤੁਸੀਂ ਜਦੋਂ ਜੋੜਾ ਆਪਸ ਵਿੱਚ ਮਿਲਾਉਂਦੇ ਆ ਤਕਰੀਬਨ ਉਹ 8 ਤੋਂ 10 ਦਿਨ ਦੇ ਵਿੱਚ ਉਹ ਆਪਣਾ ਆਂਡੇ ਲਾ ਦਿੰਦੀ ਹੈ। ਅੱਛਾ ਜੀ। ਹਾਂਜੀ। ਤੇ ਫਿਰ ਜਦੋਂ ਉਹਨੂੰ ਬਿਠਾਉਂਦੇ ਆ ਅੰਡੇ ਦੇ ਉੱਤੇ ਜੀ, ਕਿੰਨੇ ਚਿਰ ਬਾਅਦ ਬੱਚੇ ਕੱਢਦੀ ਹੈ ਜੀ? ਗਰਮੀਆਂ ਤਕਰੀਬਨ ਭਾਜੀ 17-18 ਦਿਨ। ਇੱਥੇ ਅਗਰ ਟੈਂਪਰੇਚਰ ਠੀਕ ਚੱਲ ਰਿਹਾ ਤੁਹਾਡਾ ਤੇ 17-18 ਦਿਨ ਦੇ ਵਿੱਚ ਬੱਚੇ ਕੱਢ ਲੈਂਦੇ ਆ। ਅਗਰ ਸਰਦੀਆਂ ਆ, ਅਗਰ ਮੌਸਮ ਦਾ ਤੁਸੀਂ ਉਹਨੂੰ ਖੁੱਡੇ ਦਾ ਟੈਂਪਰੇਚਰ ਠੀਕ ਆ ਤੁਹਾਡਾ, ਅਗਰ ਤੁਸੀਂ ਦਰਜਾ ਹਰਾਰਤ ਅੰਦਰ ਦਾ ਟੈਂਪਰੇਚਰ 32-33-34 ਤੇ ਆਪਣਾ ਹੀਟਰ ਦੇ ਨਾਲ ਬਣਾਇਆ ਤੇ 20 ਦਿਨਾਂ ਬਾਅਦ 22 ਦਿਨਾਂ ਬਾਅਦ ਬੱਚੇ ਨਿਕਲ ਜਾਂਦੇ ਆ। ਜਾਨੀ 18 ਤੋਂ 22 ਦਿਨ ਜੀ? ਹਾਂਜੀ, ਪੱਕਾ ਭਰੋਸਾ। 3 ਹਫ਼ਤੇ ਹੈ ਜੀ, ਕੋਈ 1-2 ਦਿਨ ਦੇ ਅੱਗਾ ਪਿੱਛਾ ਹੁੰਦਾ ਸਰਦੀ ਗਰਮੀ ਦਾ ਜੀ? ਹਾਂਜੀ, ਬਸ ਇਹੀ ਅੱਗਾ ਪਿੱਛਾ ਇੰਨਾ ਕਿ ਹੁੰਦਾ 1-2 ਦਿਨ ਦਾ ਗਰਮੀ ਔਰ ਸਰਦੀ ਦਾ, ਬਾਕੀ ਠੀਕ ਹੈ ਇਹ। ਠੀਕ ਜੀ। ਹਾਂਜੀ।
ਤੇ ਤੁਹਾਡੇ ਜੀ ਆਪਣਾ ਨਾਮਵਰ ਕਿਹੜਾ ਜੀ ਤੁਹਾਡੇ ਕੋਲ ਕਬੂਤਰ ਜਾਂ ਕਬੂਤਰੀ ਹੈ ਜਿਹਨੇ ਬਹੁਤ ਜ਼ਿਆਦਾ ਜੀ ਪਾਰਟਿਸਿਪੇਟ ਕੀਤਾ ਜੀ ਮੁਕਾਬਲਿਆਂ ਵਿੱਚ ਔਰ ਵਿਨ ਕੀਤੇ ਜੀ? ਸਾਡਾ ਭਾਜੀ ਇਹ ਨਰ ਜਿਹੜਾ ਇਸ ਵਾਰੀ 476 ਤੋਂ ਵਿਨ ਹੋਇਆ। ਅੱਛਾ ਜੀ, ਇਹ ਜਿਹੜਾ ਨਰ ਜੀ। ਠੀਕ ਜੀ। ਪਿਛਲੇ ਸਾਲ ਇਹਦੇ ਵਾਲਦ ਸੀਗਾ ਇਸ ਨਰ ਦਾ ਜਿਹੜਾ ਪਿਓ ਸੀ, ਉਹਨੇ 2 ਪੁਆਇੰਟ ਜਿੱਤੇ ਸੀ। ਅੱਛਾ ਜੀ। ਤੇ ਐਕਸ ਜਿਹੜਾ ਇਹ ਸੀਜ਼ਨ ਗੁਜ਼ਰ ਗਿਆ ਇਸ ਸਾਲ ਇਸ ਨਰ ਪੀਲੀਆਂ ਅੱਖਾਂ ਦਾ ਜੀ? ਹਾਂਜੀ, ਪੀਲੀਆਂ ਦਾ। ਇਹ ਭਾਜੀ ਕਿੰਨੀ ਉਮਰ ਹੈ ਜੀ ਇਹਦੀ? ਇਹਦੀ ਭਾਜੀ ਦੂਸਰੇ ਸਾਲ ਚੱਲ ਪਿਆ ਇਹ। ਪਿਛਲੇ ਸਾਲ ਜਿਹੜਾ ਮੈਂ 10 ਪੱਲੀ ਸਾਹਿਬ ਪੱਠਾ ਲੈ ਗਏ ਸੀ ਅਸੀਂ ਉੱਥੇ। ਅੱਛਾ ਜੀ। ਤੇ ਇਹਦਾ ਵਾਲਦ ਜਿਹੜਾ ਉਹ ਅਸੀਂ ਫਿਰ ਸੇਵ ਕਰ ਲਿਆ ਸੀਗਾ। ਅੱਛਾ ਤੇ ਗਾਂ ਉਹਦੀ ਬਰੀਡ ਤਿਆਰ ਕਰਵਾ ਲਈ ਸੀ ਤੇ ਇਹ ਅਲਹਮਦੁਲਿਲਾ ਅੱਛਾ ਰਿਜ਼ਲਟ ਆਇਆ। ਇਹਨੇ ਪਿਛਲੇ ਸਾਲ ਜਿੱਤਿਆ। ਤੇ ਜਿਹਦੀ ਇਹ ਬਰੀਡ ਆ ਉਹ ਨਰ ਹੈ ਜੀ ਤੁਹਾਡੇ ਕੋਲ? ਹਾਂਜੀ, ਉਹ ਨਰ ਵੀ ਹੈ। ਅੱਛਾ, ਹੁਣ ਤੁਸੀਂ ਉਹਦਾ ਬਰੀਡ ਹੀ ਕਰਦੇ ਜਾਂ ਉਹਨੂੰ ਉਡਾਉਂਦੇ ਵੀ ਆ ਜੀ? ਉਹਨਾਂ ਭਾਜੀ ਬਰੀਡ ਕਰੀ ਦੀ ਹੁਣ, ਮਤਲਬ ਵੀ ਉਹ ਨਹੀਂ ਉਡਾਈ ਦਾ। ਅੱਛਾ ਜੀ। ਹਾਂਜੀ।